ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ। ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ। ਪਰ ਅਸੀਂ ਗੱਲ ਕਰਨ ਦੀ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ੍ਹ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਜਾ, ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਛ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਆ ਕੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ, ਆ ਸਾਰਾ ਕੁਛ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, ਚੁਣਵੇਂ ਪੱਤਰਕਾਰ, ਜਿਹੜਾ ਚੁਣਵੇਂ ਮੀਡੀਆ, ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ ਜੋ ਕੁਛ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਹਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ, ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਛ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲਾਈਨਾਂ ਦੇ ਵਿੱਚ ਖੜ੍ਹੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦੇ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜ੍ਹਾ, ਉਹਦੇ ਪਹਿਲਾਂ ਵੀਡੀਓ ਨਹੀਂ, ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ, ਇਕੱਲਾ ਮੁੱਖ ਮੰਤਰੀ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ ਸਭ ਕੁਛ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਛ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ, ਉਹ ਤੁਸੀਂ ਇੱਕ ਗੱਲ 'ਤੇ ਨਹੀਂ ਖੜ੍ਹੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ, ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਛ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਛ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਛ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ, ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ, ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਕੁਛ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ, ਅਤੇ ਕੁਛ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ। ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ 'ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ,
ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ ਜਿਹੜਾ ਮੌਜੂਦਾ ਮੁੱਖ ਮੰਤਰੀ ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ ਜਾਂ ਉਹ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ। ਤੁਸੀਂ ਕਿਉਂ ਕਹਿੰਦੇ ਹੋ ਜਿਸ ਪੰਜਾਬ ਦੇ ਵਿੱਚ ਜੇ ਰਾਜਸਥਾਨ ਦਾ CM ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਤਾਂ, ਪਰ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ। ਅਗਲੀ ਗੱਲ ਆ ਜੋ ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ CM ਅੱਗੇ ਵੀ ਉਹ ਇਸ ਚੀਜ਼ ਤੇ ਚੁੱਪ ਕਿਉਂ ਧਾਰੀ ਆ। ਅਸੀਂ ਕਹਿੰਦੇ ਵੀ ਚਲੋ ਠੀਕ ਆ ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ। ਅਗਲਾ ਮੇਰਾ ਸਵਾਲ ਇਹ ਆ ਪੰਜਾਬ ਦੇ ਮੁੱਖ ਮੰਤਰੀ ਅੱਗੇ, ਮੈਂ ਪੰਜਾਬ ਦੇ ਨੌਜਵਾਨ ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ, ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ CM ਨੂੰ ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਸੀ, ਬਲਕੌਰ ਸਿੰਘ ਨੂੰ, ਠੀਕ ਆ ਨਾ ਗੱਲ। ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ CM ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ, ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ ਉਹ ਰਾਜਸਥਾਨ ਤੋਂ ਕੀਤੇ, ਜੇ ਉੱਥੋਂ ਕੀਤੀ ਆ ਚੱਕੋ ਪੱਤਰਕਾਰ ਨੂੰ, ਪੱਤਰਕਾਰ ਦਾ ਚੜਾਓ ਘੋਟਾ, ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ, ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ, ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੱਕ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ, ਇਸ ਤੋਂ ਬਾਅਦ ਇਹ ਹੋਇਆ ਦੇਖੋ ਜੀ, ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਇਹ ਠੁਕਰਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲਾਗੂ ਹੋ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਸਾਡੇ ਆਪਦੇ ਨਾਲ ਰਹੋ, ਅਸੀਂ ਉਹਨਾਂ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਸੂਬਾ ਦਿੱਤਾ। ਅੱਜ ਉੱਥੇ ਬੈਠਾ ਹੁਣ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ, ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ, ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ। ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ, ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਉਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ। ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ, ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ, ਤੇ ਇੱਕ ਵੀ ਗੱਲ ਜਿਹੜੀ ਹੈ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤੇ ਤੁਸੀਂ ਖੜੇ ਦਿਖਾ ਦਿਓ ਜਿਹੜੀਆਂ ਤੁਹਾਡੀਆਂ ਵੱਡੇ ਥੋੜ੍ਹੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਵਾਲੇ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ, ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ ਤੇ ਭਗਵੰਤ ਮਾਨ ਫਲੈਕਸ ਬੋਰਡਾਂ 'ਤੇ ਖੜਾ, ਹਰ ਇੱਕ ਥਾਂ 'ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ। ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ, ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ। ਉਹ ਆਪਣਾ ਕਿਹੜਾ ਸੀਗਾ, ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ, ਕਿਹੜਾ ਸੀਗਾ, ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ, ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾफ़ੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾਫ਼ੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ
ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਔੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ ਸੀਐਮ ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ। ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ ਜੇ ਕਿਸੇ ਨੇ ਗਲਤੀ ਕੀਤੀ ਹੈ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ। ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ, ਜਦੋਂ ਮੈਂ ਪੰਜਾਬ ਲਈ ਲੜਨ ਲੱਗਿਆ ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਦੇਖੋ ਜੀ, ਚੋਣ ਮੈਂ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ, ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ ਸੀਐਮ ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੇ ਵੀ ਗੱਲ ਸੁਣ ਲੈਣ। ਪਹਿਲਾਂ ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇੱਕ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ। ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ, ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਤੁਹਾਨੂੰ। ਇੱਕ ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, ਐਮਪੀ ਬਣਨ ਤੋਂ ਪਹਿਲਾਂ ਜਿਵੇਂ ਲੱਖੇ ਨੇ ਕੰਮ ਕੀਤੇ ਨੇਗੇ, ਐਮਪੀ ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ। ਇੱਕ ਵੀ ਕੰਮ ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ 'ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਦਾ, ਹੁਣ ਉਹਦੇ ਕੋਲੇ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲੇ ਹੈ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ, ਅਸੀਂ ਮੈਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟਾਂ ਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ, ਸਰਕਾਰ ਹੁੰਦੇ। ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਹਾਂ, ਮੈਂ ਕਹਿੰਦਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ ਐਮਐਲਏ ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਇਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ, ਇਹ ਗੱਲ ਜੋ ਕਿ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਉਦੋਂ ਬਾਅਦ 'ਚ ਭੱਜਦਾ ਤਾਂ ਨਹੀਂ, ਉਹ ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ। ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ, ਜਿਹੜਾ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕੈਰੀਅਰ ਛੱਡ ਕੇ, ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜੇ ਤੂੰ ਕੈਰੀਅਰ ਦੀ ਗੱਲ ਕਰਦਾ, ਉਦੋਂ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼, ਸੀਐਮ ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ। ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ, ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ ਤਾਂ? ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੁਸੀਂ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ, ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਉਦੋਂ ਪਹਿਲਾਂ? ਫਿਰ ਦੱਸੀ ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ ਸੀਐਮ ਦਾ ਰਸਤਾ ਚੁਣਿਆ। ਉਹ ਤਾਂ ਵੀ ਉਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ, ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ, ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ 'ਤੇ ਜਾ ਕੇ ਉਹ ਕਲਾਕਾਰ ਕੁਝ ਨਹੀਂ ਕਰ ਸਕਦਾ। ਹੁਣ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਜਿਹੜਾ ਕੁਛ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਹਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮ੍ਹਾਂ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਤਾਂ ਕੰਮ ਇਹ ਹੁੰਦਾ। ਮੈਂ ਤੁਹਾਨੂੰ ਗੱਲ ਦੱਸਦਾ ਵੀ ਸੀਐਮ ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ, ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ, ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜ਼ਰੀਏ ਭਗਵੰਤ ਮਾਨ ਦਿਖਾਉਂਦੇ ਰਹੇ, ਜੁਗ ਨੂੰ ਹਾਜ਼ਰ ਹੈ, ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ, ਉਹਨਾਂ ਦੇ ਲਈ ਪੰਜਾਬ ਦੇ ਲਈ ਕੁਛ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ, ਹੁਣ ਫਰਜ਼ ਕਰ, ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ। ਉਹਨਾਂ ਦਾ ਕੀ ਮੈਸੇਜ ਦੇਈ ਜਾਵਾਂ, ਮੈਂ ਕਰੀ ਜਾਵਾਂ, ਦੇਖੋ ਜੀ ਪੰਜਾਬ ਐਂ ਬਚ ਸਕਦਾ, ਪੰਜਾਬ ਐਂ ਬਚ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ? ਜੇ ਮੈਂ ਯੂਟਿਊਬਰ ਹਾਂ, ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ, ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ, ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ। ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗਨੂ ਹਾਜ਼ਰ ਹੈ, ਫਾਜ਼ਰ ਹੈ, ਜੋ ਵੀ ਕੁਝ ਬਣਾਇਆ ਉਹਨੇ, ਜੋ ਵੀ ਕੁਝ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇ ਕਿ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜੀ ਅਸੀਂ ਆਹ ਪੰਜਾਬ ਦੀ ਗੱਲ ਕੀਤੀ। ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ 'ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ।
ਉਹ ਕਿਸੇ ਨੇ ਦਿਖਾਓ ਕਿੰਨਾ ਕਿਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ, ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ। ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ, ਪਰ ਅਸੀਂ ਗੱਲ ਕਰਨ ਦੀ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ੍ਹ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਛ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਆ ਕੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ, ਆ ਸਾਰਾ ਕੁਛ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, ਚੁਣਵੇਂ ਪੱਤਰਕਾਰ, ਜਿਹੜਾ ਚੁਣਵੇਂ ਮੀਡੀਆ, ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ ਜੋ ਕੁਛ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਹਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ, ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਛ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲਾਈਨਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦੇ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ, ਉਹਦੇ ਪਹਿਲਾਂ ਵੀਡੀਓ ਨਹੀਂ, ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ, ਇਕੱਲਾ ਮੁੱਖ ਮੰਤਰੀ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ ਸਭ ਕੁਝ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਝ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ, ਉਹ ਤੁਸੀਂ ਇੱਕ ਗੱਲ 'ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ, ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਛ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਛ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਛ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ, ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ,
ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਕੁਝ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ ਤੇ ਕੁਝ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ, ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ ਜਿਹੜਾ ਮੌਜੂਦਾ ਮੁੱਖ ਮੰਤਰੀ ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ ਜਾਂ ਉਹ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ, ਤੁਸੀਂ ਕਿਉਂ ਕਹਿੰਦੇ ਹੋ। ਜਿਸ ਪੰਜਾਬ ਦੇ ਵਿੱਚ ਜੇ ਰਾਜਸਥਾਨ ਦਾ CM ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ, ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ। ਅਗਲੀ ਗੱਲ ਆ ਜੋ, ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ CM ਅੱਗੇ ਵੀ ਉਹ ਇਸ ਚੀਜ਼ ਤੇ ਚੁੱਪ ਕਿਉਂ ਧਾਰੀ ਆ। ਅਸੀਂ ਕਹਿੰਦੇ ਵੀ ਚਲੋ ਠੀਕ ਆ, ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ। ਅਗਲਾ ਮੇਰਾ ਸਵਾਲ ਇਹ ਆ ਪੰਜਾਬ ਦੇ ਮੁੱਖ ਮੰਤਰੀ ਅੱਗੇ, ਮੈਂ ਪੰਜਾਬ ਦੇ ਨੌਜਵਾਨ ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ, ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ CM ਨੂੰ ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਹੈ, ਬਲਕੌਰ ਸਿੰਘ ਨੂੰ, ਠੀਕ ਆ ਨਾ ਗੱਲ। ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ CM ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ, ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ, ਉਹ ਰਾਜਸਥਾਨ ਤੋਂ ਕੀਤੇ, ਜੇ ਉੱਥੋਂ ਕੀਤੀ ਆ, ਚੱਕੋ ਪੱਤਰਕਾਰ ਨੂੰ, ਪੱਤਰਕਾਰ ਦਾ ਚੜਾਓ ਘੋਟਾ, ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ, ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ। ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੱਕ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ, ਇਸ ਤੋਂ ਬਾਅਦ ਇਹ ਹੋਇਆ, ਦੇਖੋ ਜੀ, ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਇਹ ਠੁਕਰਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲਾਗੂ ਹੋ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਸਾਡੇ ਆਪਦੇ ਨਾਲ ਰਹੋ, ਅਸੀਂ ਉਹਨਾਂ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਸੂਬਾ ਦਿੱਤਾ। ਅੱਜ ਉੱਥੇ ਬੈਠਾ ਹੁਣ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ, ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ, ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ, ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਉਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ, ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ। ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ, ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ, ਤੇ ਇੱਕ ਵੀ ਗੱਲ ਜਿਹੜੀ ਹੈ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤੇ ਤੁਸੀਂ ਖੜੇ ਦਿਖਾ ਦਿਓ, ਜਿਹੜੀਆਂ ਤੁਹਾਡੀਆਂ ਵੱਡੇ ਥੋੜ੍ਹੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਵਾਲੇ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ, ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ ਤੇ ਭਗਵੰਤ ਮਾਨ ਫਲੈਕਸ ਬੋਰਡਾਂ 'ਤੇ ਖੜਾ, ਹਰ ਇੱਕ ਥਾਂ 'ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ। ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ, ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ। ਉਹ ਆਪਣਾ ਕਿਹੜਾ ਸੀਗਾ, ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ, ਕਿਹੜਾ ਸੀਗਾ, ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ? ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾफ़ੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ
ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾਫੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ, ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਆਉੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ ਸੀਐਮ ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ। ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ ਜੇ ਕਿਸੇ ਨੇ ਗਲਤੀ ਕੀਤੀ ਆ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ, ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ, ਜਦੋਂ ਮੈਂ ਪੰਜਾਬ ਲਈ ਲੜਨ ਲੱਗਿਆ ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਚੋਣ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ, ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ ਸੀਐਮ ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੇ ਵੀ ਗੱਲ ਸੁਣ ਲੈਣ। ਪਹਿਲਾਂ ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇਹ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ। ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ, ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਤੁਹਾਨੂੰ। ਇੱਕ ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, ਐਮਪੀ ਬਣਨ ਤੋਂ ਪਹਿਲਾਂ ਜਿਵੇਂ ਲੱਖੇ ਨੇ ਕੰਮ ਕੀਤੇ ਨੇਗੇ, ਐਮਪੀ ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ, ਇੱਕ ਵੀ ਕੰਮ। ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ 'ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਦਾ, ਹੁਣ ਉਹਦੇ ਕੋਲ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲ ਹੈ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ, ਅਸੀਂ ਮੈਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟਾਂ ਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ, ਸਰਕਾਰ ਹੁੰਦੇ। ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਹਾਂ, ਮੈਂ ਕਹਿੰਦਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ ਐਮਐਲਏ ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਇਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ, ਇਹ ਗੱਲ ਜੋ ਕਿ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਉਦੋਂ ਬਾਅਦ 'ਚ ਭੱਜਦਾ ਤਾਂ ਨਹੀਂ, ਉਹ ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਹਾਂ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ। ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ, ਜਿਹੜਾ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕੈਰੀਅਰ ਛੱਡ ਕੇ, ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜੇ ਤੂੰ ਕੈਰੀਅਰ ਦੀ ਗੱਲ ਕਰਦਾ, ਉਦੋਂ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼, ਸੀਐਮ ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ। ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ, ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ ਤਾਂ? ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੁਸੀਂ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ, ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਉਦੋਂ ਪਹਿਲਾਂ? ਫਿਰ ਦੱਸੀ ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ ਸੀਐਮ ਦਾ ਰਸਤਾ ਚੁਣਿਆ। ਉਹ ਤਾਂ ਵੀ ਉਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ, ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ, ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ 'ਤੇ ਜਾ ਕੇ ਉਹ ਕਲਾਕਾਰ ਕੁਝ ਨਹੀਂ ਕਰ ਸਕਦਾ। ਹੁਣ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਜਿਹੜਾ ਕੁਛ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਹਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮ੍ਹਾਂ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਤਾਂ ਕੰਮ ਇਹ ਹੁੰਦਾ। ਮੈਂ ਤੁਹਾਨੂੰ ਗੱਲ ਦੱਸਦਾ ਵੀ ਸੀਐਮ ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ, ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ, ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜ਼ਰੀਏ ਭਗਵੰਤ ਮਾਨ ਦਿਖਾਉਂਦੇ ਰਹੇ, ਜੁਗ ਨੂੰ ਹਾਜ਼ਰ ਹੈ, ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ, ਉਹਨਾਂ ਦੇ ਲਈ ਪੰਜਾਬ ਦੇ ਲਈ ਕੁਛ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ, ਹੁਣ ਫਰਜ਼ ਕਰ, ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ। ਉਹਨਾਂ ਦਾ ਕੀ ਮੈਸੇਜ ਦੇਈ ਜਾਵਾਂ, ਮੈਂ ਕਰੀ ਜਾਵਾਂ, ਦੇਖੋ ਜੀ ਪੰਜਾਬ ਐਂ ਬਚ ਸਕਦਾ, ਪੰਜਾਬ ਐਂ ਬਚ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ? ਜੇ ਮੈਂ ਯੂਟਿਊਬਰ ਹਾਂ, ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ, ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ, ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ। ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗਨੂ ਹਾਜ਼ਰ ਹੈ, ਫਾਜ਼ਰ ਹੈ, ਜੋ ਵੀ ਕੁਛ ਬਣਾਇਆ ਉਹਨੇ, ਜੋ ਵੀ ਕੁਛ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ।
ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇ ਕਿ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜਿਵੇਂ ਆ ਪੰਜਾਬ ਦੀ ਗੱਲ ਕੀਤੀ, ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ। ਉਹ ਕਿਸੇ ਨੇ ਦਿਖਾਓ ਕਿੰਨਾ ਕਿਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ, ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ। ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ, ਪਰ ਅਸੀਂ ਗੱਲ ਕਰਨ ਦੀ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ੍ਹ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਝ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਆ ਕੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ ਆ, ਸਾਰਾ ਕੁਝ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, ਚੁਣਵੇਂ ਪੱਤਰਕਾਰ, ਜਿਹੜਾ ਚੁਣਵੇਂ ਮੀਡੀਆ, ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ ਜੋ ਕੁਝ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਹਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ, ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਝ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲੈਣਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦਾ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ, ਉਹਦੇ ਪਹਿਲਾਂ ਵੀਡੀਓ ਨਹੀਂ, ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ, ਇਕੱਲਾ ਮੁੱਖ ਮੰਤਰੀ ਨੂੰ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ ਸਭ ਕੁਝ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਝ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ, ਉਹ ਤੁਸੀਂ ਇੱਕ ਗੱਲ 'ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ, ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਛ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਛ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਛ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ।
ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ, ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ, ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਕੁਛ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ ਤੇ ਕੁਛ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ, ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ ਜਿਹੜਾ ਮੌਜੂਦਾ ਮੁੱਖ ਮੰਤਰੀ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ ਜਾਂ ਉਹ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ, ਤੁਸੀਂ ਕਿਉਂ ਕਹਿੰਦੇ ਹੋ। ਜਿਸ ਪੰਜਾਬ ਦੇ ਵਿੱਚ ਜੇ ਰਾਜਸਥਾਨ ਦਾ CM ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ, ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ। ਅਗਲੀ ਗੱਲ ਆ ਜੋ, ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ CM ਅੱਗੇ ਵੀ ਉਹ ਇਸ ਚੀਜ਼ 'ਤੇ ਚੁੱਪ ਕਿਉਂ ਧਾਰੀ ਆ। ਅਸੀਂ ਕਹਿੰਦੇ ਵੀ ਚਲੋ ਠੀਕ ਆ, ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ। ਅਗਲਾ ਮੇਰਾ ਸਵਾਲ ਇਹ ਆ ਪੰਜਾਬ ਦੇ ਮੁੱਖ ਮੰਤਰੀ ਅੱਗੇ, ਮੈਂ ਪੰਜਾਬ ਦੇ ਨੌਜਵਾਨ ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ, ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ, ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ CM ਨੂੰ ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਹੈ, ਬਲਕੌਰ ਸਿੰਘ ਨੂੰ, ਠੀਕ ਆ ਨਾ ਗੱਲ। ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ CM ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ, ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ, ਉਹ ਰਾਜਸਥਾਨ ਤੋਂ ਕੀਤੇ, ਜੇ ਉੱਥੋਂ ਕੀਤੀ ਆ, ਚੱਕੋ ਪੱਤਰਕਾਰ ਨੂੰ, ਪੱਤਰਕਾਰ ਦਾ ਚੜਾਓ ਘੋਟਾ, ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ, ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ। ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੱਕ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ, ਇਸ ਤੋਂ ਬਾਅਦ ਇਹ ਹੋਇਆ, ਦੇਖੋ ਜੀ, ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਹੇਠੋਂ ਕਢਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲਾਗੂ ਹੋ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਸਾਡੇ ਆਪਦੇ ਨਾਲ ਰਹੋ, ਅਸੀਂ ਉਹਨਾਂ ਦੇ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਕੁ ਸੂਬਾ ਦਿੱਤਾ। ਅੱਜ ਉੱਥੇ ਬੈਠਾ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ, ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ, ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ, ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਉਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ, ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ। ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ, ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ, ਤੇ ਇੱਕ ਵੀ ਗੱਲ ਜਿਹੜੀ ਹੈ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤਾਂ ਤੁਸੀਂ ਖੜੇ ਦਿਖਾ ਦਿਓ, ਜਿਹੜੀਆਂ ਤੁਹਾਡੀਆਂ ਵੱਡੇ ਥੋੜੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ 'ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ, ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ 'ਤੇ ਭਗਵੰਤ ਮਾਨ ਫਲੈਕਸ ਬੋਰਡਾਂ 'ਤੇ ਖੜਾ, ਹਰ ਇੱਕ ਥਾਂ 'ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ, ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ, ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ,
ਉਹ ਆਪਣਾ ਕਿਹੜਾ ਸੀਗਾ, ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ ਕਿਹੜਾ ਸੀਗਾ, ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ? ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾਫੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾਫੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ, ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਆਉੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ ਸੀਐਮ ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ। ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ ਜੇ ਕਿਸੇ ਨੇ ਗਲਤੀ ਕੀਤੀ ਆ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ। ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ, ਜਦੋਂ ਮੈਂ ਪੰਜਾਬ ਲਈ ਲੜਨ ਲੱਗਾ ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਬਚਾਉਣ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ, ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ ਸੀਐਮ ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੇ ਵੀ ਗੱਲ ਸੁਣ ਲੈਣ। ਪਹਿਲਾਂ ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇੱਕ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ। ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ, ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਤੁਹਾਨੂੰ। ਇੱਕ ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਐਮਪੀ ਬਣਨ ਤੋਂ ਪਹਿਲਾਂ, ਜਿਵੇਂ ਲੱਖੇ ਨੇ ਕੰਮ ਕੀਤੇ ਨੇਗੇ, ਐਮਪੀ ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ। ਇੱਕ ਵੀ ਕੰਮ ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ 'ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਦਾ, ਹੁਣ ਉਹਦੇ ਕੋਲੇ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲੇ ਹੈ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ, ਅਸੀਂ ਮੈਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟਾਂ ਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ, ਸਰਕਾਰ ਹੁੰਦੇ। ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਹਾਂ, ਮੈਂ ਕਹਿਣਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ ਐਮਐਲਏ ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਉਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ, ਇਹ ਗੱਲ ਜੋ ਕਿ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਉਦੋਂ ਬਾਅਦ 'ਚ ਭੱਜਦਾ ਤਾਂ ਨਹੀਂ, ਉਹ ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ। ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ, ਜਿਹੜਾ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕੈਰੀਅਰ ਛੱਡ ਕੇ, ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜੇ ਤੂੰ ਕੈਰੀਅਰ ਦੀ ਗੱਲ ਕਰਦਾ, ਉਦੋਂ ਤੇਰੇ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼, ਸੀਐਮ ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ। ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ। ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ ਤਾਂ? ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੁਸੀਂ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ। ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਉਦੋਂ ਪਹਿਲਾਂ? ਫਿਰ ਦੱਸੀ ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ ਸੀਐਮ ਦਾ ਰਸਤਾ ਚੁਣਿਆ। ਉਹ ਤਾਂ ਵੀ ਉਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ, ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ, ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ 'ਤੇ ਜਾ ਕੇ ਉਹ ਕਲਾਕਾਰ ਕੁਛ ਨਹੀਂ ਕਰ ਸਕਦਾ। ਹੁਣ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਜਿਹੜਾ ਕੁਛ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮ੍ਹਾਂ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਤਾਂ ਕੰਮ ਇਹ ਹੁੰਦਾ। ਮੈਂ ਤੁਹਾਨੂੰ ਗੱਲ ਦੱਸਦਾ ਵੀ ਸੀਐਮ ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ। ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ,
ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜਰੀਏ ਭਗਵੰਤ ਮਾਨ ਦਿਖਾਉਂਦੇ ਰਹੇ ਜੁਗ ਨੂੰ ਹਾਜ਼ਰ ਹੈ ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ ਉਹਨਾਂ ਦੇ ਲਈ ਪੰਜਾਬ ਦੇ ਲਈ ਕੁਝ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ ਹੁਣ ਫਰਜ਼ ਕਰ, ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ, ਉਹਨਾਂ ਦਾ ਕੀ ਮੈਸੇਜ ਦੇਈ ਜਾਵਾਂ ਮੈਂ ਕਰੀ ਜਾਵਾਂ ਦੇਖੋ ਜੀ ਪੰਜਾਬ ਐਂ ਬਸ ਸਕਦਾ, ਪੰਜਾਬ ਐਂ ਬਸ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ। ਜੇ ਮੈਂ ਯੂਟਿਊਬਰ ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ। ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗਨੂ ਹਾਜ਼ਰ ਹੈ ਫਾਜ਼ਰ ਹੈ ਜੋ ਵੀ ਕੁਝ ਬਣਾਇਆ ਉਹਨੇ, ਜੋ ਵੀ ਕੁਝ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇ ਕਿ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜਿਸ ਆ ਪੰਜਾਬ ਦੀ ਗੱਲ ਕੀਤੀ। ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ 'ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ। ਉਹ ਕਿਸੇ ਨੇ ਦਿਖਾਓ ਕਿੰਨੇ ਕਿਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ, ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ। ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ, ਪਰ ਅਸੀਂ ਗੱਲ ਕਰਨ ਦੀ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ੍ਹ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਜਾ, ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਛ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਆ ਕੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ ਆ, ਸਾਰਾ ਕੁਛ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, ਚੁਣਵੇਂ ਪੱਤਰਕਾਰ ਜਿਹੜਾ ਚੁਣਵੇਂ ਮੀਡੀਆ, ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ ਜੋ ਕੁਛ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਹਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ, ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਛ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲੈਣਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦਾ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ, ਉਹਦੇ ਪਹਿਲਾਂ ਵੀਡੀਓ ਨਹੀਂ, ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ, ਇਕੱਲਾ ਮੁੱਖ ਮੰਤਰੀ ਨੂੰ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੌਂਗ ਲਾਣਾ ਸਭ ਕੁਛ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਛ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ, ਉਹ ਤੁਸੀਂ ਇੱਕ ਗੱਲ 'ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ
ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ, ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਝ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਝ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਝ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ, ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ। ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ, ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਕੁਝ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ ਤੇ ਕੁਝ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ, ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ, ਜਿਹੜਾ ਮੌਜੂਦਾ ਮੁੱਖ ਮੰਤਰੀ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ, ਜਾਂ ਉਹ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ, ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ, ਤੁਸੀਂ ਕਿਉਂ ਕਹਿੰਦੇ ਹੋ। ਜਿਸ ਪੰਜਾਬ ਦੇ ਵਿੱਚ, ਜੇ ਰਾਜਸਥਾਨ ਦਾ CM ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ, ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ, ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ? ਅਗਲੀ ਗੱਲ ਆ ਜੋ, ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ CM ਅੱਗੇ ਵੀ ਉਹ ਇਸ ਚੀਜ਼ 'ਤੇ ਚੁੱਪ ਕਿਉਂ ਧਾਰੀ ਆ? ਅਸੀਂ ਕਹਿੰਦੇ ਵੀ ਚਲੋ ਠੀਕ ਆ, ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ? ਅਗਲਾ ਮੇਰਾ ਸਵਾਲ ਇਹ ਆ, ਪੰਜਾਬ ਦੇ ਮੁੱਖ ਮੰਤਰੀ ਅੱਗੇ, ਮੈਂ ਪੰਜਾਬ ਦੇ ਨੌਜਵਾਨ, ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ। ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ, ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ CM ਨੂੰ, ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਹੈ, ਬਲਕੌਰ ਸਿੰਘ ਨੂੰ, ਠੀਕ ਹੈ ਨਾ ਗੱਲ। ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ CM ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ? ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ, ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ, ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ, ਉਹ ਰਾਜਸਥਾਨ ਤੋਂ ਕੀਤੇ, ਜੋ ਉੱਥੋਂ ਕੀਤੀ ਆ, ਚੱਕੋ ਪੱਤਰਕਾਰ ਨੂੰ, ਪੱਤਰਕਾਰ ਦਾ ਚੜਾਓ ਘੋਟਾ, ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ? ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ। ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੇ ਕਰ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ? ਇਸ ਤੋਂ ਬਾਅਦ ਇਹ ਹੋਇਆ, ਦੇਖੋ ਜੀ, ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਇਹ ਠੁਕਰਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲੱਗ ਹੋ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਸਾਡੇ ਆਪਦੇ ਨਾਲ ਰਹੋ, ਅਸੀਂ ਉਹਨਾਂ ਦੇ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਸੂਬਾ ਦਿੱਤਾ। ਅੱਜ ਉੱਥੇ ਬੈਠਾ ਹੁਣ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ। ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ। ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ, ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਉਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ, ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ? ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ। ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ। ਤੇ ਇੱਕ ਵੀ ਗੱਲ ਜਿਹੜੀ ਹੈ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤਾਂ ਤੁਸੀਂ ਖੜੇ ਦਿਖਾ ਦਿਓ।
ਜਿਹੜੀਆਂ ਤੁਹਾਡੀਆਂ ਵੱਡੇ ਥੋੜੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਵਾਲੇ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ? ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ ਤੇ ਭਗਵੰਤ ਮਾਨ ਫਲੈਕਸ ਬੋਰਡਾਂ ਤੇ ਖੜਾ, ਹਰ ਇੱਕ ਥਾਂ ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ, ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ। ਉਹ ਆਪਣਾ ਕਿਹੜਾ ਸੀਗਾ, ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ, ਕਿਹੜਾ ਸੀਗਾ, ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ? ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾਫੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾਫੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ, ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਆਉੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ ਸੀਐਮ ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ। ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ, ਜੇ ਕਿਸੇ ਨੇ ਗਲਤੀ ਕੀਤੀ ਆ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ। ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ, ਜਦੋਂ ਮੈਂ ਪੰਜਾਬ ਲਈ ਲੜਨ ਲੱਗਾ ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਚੋਣ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ, ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ ਸੀਐਮ ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੇ ਵੀ ਗੱਲ ਸੁਣ ਲੈਣ। ਪਹਿਲਾਂ ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇਹ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ। ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ? ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਤੁਹਾਨੂੰ। ਇੱਕ ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, MP ਬਣਨ ਤੋਂ ਪਹਿਲਾਂ ਜਿਵੇਂ ਲੱਖੇ ਨੇ ਕੰਮ ਕੀਤੇ ਨੇਗੇ, MP ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ। ਇੱਕ ਵੀ ਕੰਮ ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਦਾ, ਹੁਣ ਉਹਦੇ ਕੋਲੇ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲੇ ਹੈ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ, ਅਸੀਂ ਮੈਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟਾਂ ਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ, ਸਰਕਾਰ ਹੁੰਦੇ। ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਹਾਂ, ਮੈਂ ਕਹਿਣਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ MLA ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਉਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ, ਇਹ ਗੱਲ ਜੋ ਕਿ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਉਦੋਂ ਬਾਅਦ 'ਚ ਭੱਜਦਾ ਤਾਂ ਨਹੀਂ, ਉਹ ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ। ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ, ਜਿਹੜਾ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ, ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕੈਰੀਅਰ ਛੱਡ ਕੇ, ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜੇ ਤੂੰ ਕੈਰੀਅਰ ਦੀ ਗੱਲ ਕਰਦਾ, ਉਦੋਂ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼ CM ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ। ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ, ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ? ਤਾਂ ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੂੰ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ, ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਉਦੋਂ ਪਹਿਲਾਂ? ਫਿਰ ਦੱਸੀ ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ CM ਦਾ ਰਸਤਾ ਚੁਣਿਆ। ਉਹ ਤਾਂ ਵੀ ਉਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ,
ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ ਤੇ ਜਾ ਕੇ ਉਹ ਕਲਾਕਾਰ ਕੁਝ ਨਹੀਂ ਕਰ ਸਕਦਾ। ਹੁਣ ਜਿਹੜੇ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਲਾ ਜਿਹੜਾ ਕੁਝ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮਾ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਤਾਂ ਕੰਮ ਇਹ ਹੁੰਦਾ। ਮੈਨੂੰ ਇੱਕ, ਮੈਂ ਤੁਹਾਨੂੰ ਗੱਲ ਦੱਸਦਾ ਵੀ ਸੀਐਮ ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ, ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ, ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜ਼ਰੀਏ ਭਗਵੰਤ ਮਾਨ ਦਿਖਾਉਂਦੇ ਰਹੇ, ਜੁਗ ਨੂੰ ਹਾਜ਼ਰ ਹੈ, ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ, ਉਹਨਾਂ ਦੇ ਲਈ ਪੰਜਾਬ ਦੇ ਲਈ ਕੁਛ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ ਹੁਣ ਫਰਜ਼ ਕਰ, ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ, ਉਹਨਾਂ ਦਾ ਕੀ ਆ, ਮੈਸੇਜ ਦੇਈ ਜਾਵਾਂ, ਮੈਂ ਕਰੀ ਜਾਵਾਂ, ਦੇਖੋ ਜੀ ਪੰਜਾਬ ਐਂ ਬਚ ਸਕਦਾ, ਪੰਜਾਬ ਐਂ ਬਚ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ। ਜੇ ਮੈਂ ਯੂਟਿਊਬਰ ਆ, ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ, ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ, ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ, ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗਨੂ ਹਾਜ਼ਰ ਹੈ, ਫਾਜ਼ਰ ਹੈ, ਜੋ ਵੀ ਕੁਝ ਬਣਾਇਆ ਉਹਨੇ, ਜੋ ਵੀ ਕੁਝ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇਗੇ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜਿਸ ਆ ਪੰਜਾਬ ਦੀ ਗੱਲ ਕੀਤੀ। ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ 'ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ। ਉਹ ਕਿਸੇ ਨੇ ਦਿਖਾਓ ਕਿੰਨੇ ਕਿਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ, ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ, ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ, ਪਰ ਅਸੀਂ ਗੱਲ ਕਰਨ ਦੀ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ੍ਹ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ, ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਛ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਅੱਗੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ ਆ, ਸਾਰਾ ਕੁਛ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, ਚੁਣਵੇਂ ਪੱਤਰਕਾਰ, ਜਿਹੜਾ ਚੁਣਵੇਂ ਮੀਡੀਆ ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ, ਜੋ ਕੁਛ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਸ ਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ, ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਛ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲਾਈਨਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦੇ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ
ਉਹਦੇ ਪਹਿਲਾਂ ਵੀਡੀਓ ਨਹੀਂ ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ, ਇਕੱਲਾ ਮੁੱਖ ਮੰਤਰੀ ਨੂੰ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ ਸਭ ਕੁਝ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਝ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ, ਉਹ ਤੁਸੀਂ ਇੱਕ ਗੱਲ ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ, ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਛ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਛ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਛ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ, ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ, ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ, ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਕੁਛ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ ਤੇ ਕੁਛ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ, ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ ਤੇ NSA ਲਾ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ, ਜਿਹੜਾ ਮੌਜੂਦਾ ਮੁੱਖ ਮੰਤਰੀ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ ਜਾਂ ਉਹ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ, ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ, ਤੁਸੀਂ ਕਿਉਂ ਕਹਿੰਦੇ ਹੋ? ਜਿਸ ਪੰਜਾਬ ਦੇ ਵਿੱਚ ਜੇ ਰਾਜਸਥਾਨ ਦਾ CM ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ, ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ, ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ? ਅਗਲੀ ਗੱਲ ਆ ਜੋ, ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ CM ਅੱਗੇ ਵੀ ਉਹ ਇਸ ਚੀਜ਼ 'ਤੇ ਚੁੱਪ ਕਿਉਂ ਧਾਰੀ ਆ? ਅਸੀਂ ਕਹਿੰਦੇ ਵੀ ਚਲੋ ਠੀਕ ਆ, ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ? ਅਗਲਾ ਮੇਰਾ ਸਵਾਲ ਇਹ ਆ ਪੰਜਾਬ ਦੇ ਮੁੱਖ ਮੰਤਰੀ ਅੱਗੇ। ਮੈਂ ਪੰਜਾਬ ਦੇ ਨੌਜਵਾਨ, ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ। ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ, ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ CM ਨੂੰ ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਸੀ, ਬਲਕੌਰ ਸਿੰਘ ਨੂੰ, ਠੀਕ ਹੈ ਨਾ ਗੱਲ। ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ CM ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ? ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ, ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ, ਉਹ ਰਾਜਸਥਾਨ ਤੋਂ ਕੀਤੇ, ਜੇ ਉੱਥੋਂ ਕੀਤੀ ਆ, ਚੱਕੋ ਪੱਤਰਕਾਰ ਦਾ ਚੜਾਓ ਘੋਟਾ, ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਕਿ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ? ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ। ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੱਕ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ? ਇਸ ਤੋਂ ਬਾਅਦ ਇਹ ਹੋਇਆ, ਦੇਖੋ ਜੀ, ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਇਹ ਠੁਕਰਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲੱਗ ਹੋ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਸਾਡੇ ਆਪਦੇ ਨਾਲ ਰਹੋ, ਅਸੀਂ ਉਹਨਾਂ ਦੇ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਸੂਬਾ ਦਿੱਤਾ। ਅੱਜ ਉੱਥੇ ਬੈਠਾ ਹੁਣ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ। ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ। ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ,
ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਉਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ? ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ। ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ, ਤੇ ਇੱਕ ਵੀ ਗੱਲ ਜਿਹੜੀਆਂ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤੇ ਤੁਸੀਂ ਖੜੇ ਦਿਖਾ ਦਿਓ ਜਿਹੜੀਆਂ ਤੁਹਾਡੀਆਂ ਵੱਡੇ ਥੋੜੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਵਾਲੇ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ? ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ ਤੇ ਭਗਵੰਤ ਮਾਨ ਫਲੈਕਸ ਬੋਰਡਾਂ 'ਤੇ ਖੜਾ, ਹਰ ਇੱਕ ਥਾਂ ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ। ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ, ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ। ਉਹ ਆਪਣਾ ਕਿਹੜਾ ਸੀਗਾ, ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ, ਕਿਹੜਾ ਸੀਗਾ, ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ? ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾਫੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾਫੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ, ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਆਉੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ ਸੀਐਮ ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ। ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ, ਜੇ ਕਿਸੇ ਨੇ ਗਲਤੀ ਕੀਤੀ ਆ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ। ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ, ਜਦੋਂ ਮੈਂ ਪੰਜਾਬ ਲਈ ਲੜਨ ਲੱਗਿਆ ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਚੋਣ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ, ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ ਸੀਐਮ ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੇ ਵੀ ਗੱਲ ਸੁਣ ਲੈਣ। ਪਹਿਲਾਂ ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇੱਕ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ। ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ? ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਤੁਹਾਨੂੰ। ਇੱਕ ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, MP ਬਣਨ ਤੋਂ ਪਹਿਲਾਂ ਜਿਵੇਂ ਲੱਖੇ ਨੇ ਕੰਮ ਕੀਤੇ ਨੇਗੇ, MP ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ? ਇੱਕ ਵੀ ਕੰਮ ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ 'ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਦਾ, ਹੁਣ ਉਹਦੇ ਕੋਲੇ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲੇ ਹੈ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ, ਅਸੀਂ ਮੈਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟ ਅੰਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ, ਸਰਕਾਰ ਹੁੰਦੇ। ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਹਾਂ, ਮੈਂ ਕਹਿਣਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ MLA ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਇਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ, ਇਹ ਗੱਲ ਜੋ ਕਿ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਉਦੋਂ ਬਾਅਦ 'ਚ ਭੱਜਦਾ ਤਾਂ ਨਹੀਂ, ਉਹ ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਹਾਂ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ। ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ, ਜਿਹੜਾ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕੈਰੀਅਰ ਛੱਡ ਕੇ, ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ,
ਉਦੋਂ ਤੇਰੇ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼ ਸੀਐਮ ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ। ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ। ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ ਤਾਂ ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੂੰ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ। ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਤੂੰ ਪਹਿਲਾਂ ਫਿਰ ਦੱਸੀ। ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ ਸੀਐਮ ਦਾ ਰਸਤਾ ਚੁਣਿਆ। ਉਹ ਤਾਂ ਵੀ ਉਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ, ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ ਤੇ ਜਾ ਕੇ ਉਹ ਕਲਾਕਾਰ ਕੁਝ ਨਹੀਂ ਕਰ ਸਕਦਾ। ਹੁਣ ਜਿਹੜੇ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਲਾ ਜਿਹੜਾ ਕੁਛ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮਾ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਤਾਂ ਕੰਮ ਇਹ ਹੁੰਦਾ। ਮੈਨੂੰ ਮੈਂ ਤੁਹਾਨੂੰ ਗੱਲ ਦੱਸਦਾ ਵੀ ਸੀਐਮ ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ। ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ, ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜ਼ਰੀਏ ਭਗਵੰਤ ਮਾਨ ਦਿਖਾਉਂਦੇ ਰਹੇ, ਜੁਗ ਨੂੰ ਹਾਜ਼ਰ ਹੈ, ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ, ਉਹਨਾਂ ਦੇ ਲਈ ਪੰਜਾਬ ਦੇ ਲਈ ਕੁਝ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ ਹੁਣ ਫਰਜ਼ ਕਰ। ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ। ਉਹਨਾਂ ਦਾ ਕੀ ਆ, ਮੈਸੇਜ ਦੇਈ ਜਾਵਾਂ, ਮੈਂ ਕਰੀ ਜਾਵਾਂ, ਦੇਖੋ ਜੀ ਪੰਜਾਬ ਐਂ ਬਸ ਸਕਦਾ, ਪੰਜਾਬ ਐਂ ਬਸ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ। ਜੇ ਮੈਂ ਯੂਟਿਊਬਰ ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ, ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ, ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ। ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗ ਨੂੰ ਹਾਜ਼ਰ ਹੈ, ਫਾਜ਼ਰ ਹੈ, ਜੋ ਵੀ ਕੁਝ ਬਣਾਇਆ ਉਹਨੇ, ਜੋ ਵੀ ਕੁਝ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇਗੇ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜਿਸ ਆ ਪੰਜਾਬ ਦੀ ਗੱਲ ਕੀਤੀ। ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ 'ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ। ਉਹ ਕਿਸੇ ਨੇ ਦਿਖਾਓ ਕਿੰਨੇ ਕਿਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ, ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ, ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ, ਪਰ ਅਸੀਂ ਗੱਲ ਕਰਨ ਦੀ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ੍ਹ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਛ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਆ ਕੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ ਆ, ਸਾਰਾ ਕੁਛ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, 94 ਪੱਤਰਕਾਰ, ਜਿਹੜਾ 94 ਮੀਡੀਆ ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ,
ਜੋ ਕੁਝ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਹਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਝ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲਾਈਨਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣਾ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦਾ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ, ਉਹਦੇ ਪਹਿਲਾਂ ਵੀਡੀਓ ਨਹੀਂ ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ, ਇਕੱਲਾ ਮੁੱਖ ਮੰਤਰੀ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ ਸਭ ਕੁਝ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਝ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ ਉਹ ਤੁਸੀਂ ਇੱਕ ਗੱਲ 'ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਛ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਛ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਛ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ, ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ, ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ, ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਕੁਛ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ ਤੇ ਕੁਛ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ, ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ ਜਿਹੜਾ ਮੌਜੂਦਾ ਮੁੱਖ ਮੰਤਰੀ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ ਜਾਂ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ, ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ, ਤੁਸੀਂ ਕਿਉਂ ਕਹਿੰਦੇ ਹੋ। ਜਿਸ ਪੰਜਾਬ ਦੇ ਵਿੱਚ ਜੇ ਰਾਜਸਥਾਨ ਦਾ CM ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ, ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ, ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ? ਅਗਲੀ ਗੱਲ ਆ ਜੋ, ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ CM ਅੱਗੇ ਵੀ ਉਹ ਇਸ ਚੀਜ਼ 'ਤੇ ਚੁੱਪ ਕਿਉਂ ਧਾਰੀ ਆ? ਅਸੀਂ ਕਹਿੰਦੇ ਵੀ ਚਲੋ ਠੀਕ ਆ, ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ? ਅਗਲਾ ਮੇਰਾ ਸਵਾਲ ਇਹ ਆ ਪੰਜਾਬ ਦੇ ਮੁੱਖ ਮੰਤਰੀ ਅੱਗੇ। ਮੈਂ ਪੰਜਾਬ ਦੇ ਨੌਜਵਾਨ, ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ। ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ, ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ CM ਨੂੰ ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਹੈ, ਬਲਕੌਰ ਸਿੰਘ ਨੂੰ, ਠੀਕ ਹੈ ਨਾ ਗੱਲ। ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ CM ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ? ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ। ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ, ਉਹ ਰਾਜਸਥਾਨ ਤੋਂ ਕੀਤੇ, ਜੋ ਉੱਥੋਂ ਕੀਤੀ ਆ, ਚੱਕੋ ਪੱਤਰਕਾਰ ਨੂੰ, ਪੱਤਰਕਾਰ ਦਾ ਚੜਾਓ ਘੋਟਾ, ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ? ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ। ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੱਕ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ? ਇਸ ਤੋਂ ਬਾਅਦ ਇਹ ਹੋਇਆ, ਦੇਖੋ ਜੀ, ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ
ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਇਹ ਠੁਕਰਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲਾਗੂ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਸਾਡੇ ਆਪਦੇ ਨਾਲ ਰਹੋ, ਅਸੀਂ ਉਹਨਾਂ ਦੇ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਕੁ ਸੂਬਾ ਦਿੱਤਾ। ਅੱਜ ਉੱਥੇ ਬੈਠਾ ਹੁਣ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ। ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ। ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ, ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਉਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ? ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ। ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ। ਤੇ ਇੱਕ ਵੀ ਗੱਲ ਜਿਹੜੀ ਹੈ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤੇ ਤੁਸੀਂ ਖੜੇ ਦਿਖਾ ਦਿਓ। ਜਿਹੜੀਆਂ ਤੁਹਾਡੀਆਂ ਵੱਡੇ ਥੋੜ੍ਹੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਵਾਲੇ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ? ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ ਤੇ ਭਗਵੰਤ ਮਾਨ ਫਲੈਕਸ ਬੋਰਡਾਂ 'ਤੇ ਖੜਾ, ਹਰ ਇੱਕ ਥਾਂ 'ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ। ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ। ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ। ਉਹ ਆਪਣਾ ਕਿਹੜਾ ਸੀਗਾ, ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ, ਕਿਹੜਾ ਸੀਗਾ, ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ? ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾफ़ੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾਫ਼ੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ, ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਆਉੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ CM ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ। ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ ਜੇ ਕਿਸੇ ਨੇ ਗਲਤੀ ਕੀਤੀ ਹੈ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ। ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ। ਜਦੋਂ ਮੈਂ ਪੰਜਾਬ ਲਈ ਲੜਨ ਲੱਗਿਆ ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਚੋਣ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ, ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ CM ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੇ ਵੀ ਗੱਲ ਸੁਣ ਲੈਣ। ਪਹਿਲਾਂ ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇਹ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ। ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ, ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਤੁਹਾਨੂੰ। ਇੱਕ ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, MP ਬਣਨ ਤੋਂ ਪਹਿਲਾਂ ਜਿਵੇਂ ਲੱਖੇ ਨੇ ਕੰਮ ਕੀਤੇ ਨੇਗੇ, MP ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ। ਇੱਕ ਵੀ ਕੰਮ ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ 'ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਦਾ, ਹੁਣ ਉਹਦੇ ਕੋਲ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲ ਹੈ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ, ਅਸੀਂ ਮੈਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟਾਂ ਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ, ਸਰਕਾਰ ਹੁੰਦੇ। ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਹਾਂ, ਮੈਂ ਕਹਿਣਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ MLA ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਇਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ, ਇਹ ਗੱਲ ਜੋ ਕਿ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਇਸ ਤੋਂ ਬਾਅਦ 'ਚ ਭੱਜਦਾ ਤਾਂ ਨਹੀਂ, ਉਹ ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਹਾਂ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ।
ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ ਜਿਹੜੇ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕਰੀਅਰ ਛੱਡ ਕੇ ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜੇ ਤੂੰ ਕੈਰੀਅਰ ਦੀ ਗੱਲ ਕਰਦਾ ਉਦੋਂ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼ ਸੀਐਮ ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ, ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ। ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ ਤਾਂ ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੂੰ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ। ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਤੂੰ ਪਹਿਲਾਂ ਫਿਰ ਦੱਸੀ ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ ਸੀਐਮ ਦਾ ਰਸਤਾ ਚੁਣਿਆ। ਉਹ ਤਾਂ ਵੀ ਉਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ, ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ 'ਤੇ ਜਾ ਕੇ ਉਹ ਕਲਾਕਾਰ ਕੁਝ ਨਹੀਂ ਕਰ ਸਕਦਾ। ਹੁਣ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਜਿਹੜਾ ਕੁਛ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮ੍ਹਾਂ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਕੰਮ ਇਹ ਹੁੰਦਾ। ਮੈਂ ਤੁਹਾਨੂੰ ਗੱਲ ਦੱਸਦਾ ਵੀ ਸੀਐਮ ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ। ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ, ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜ਼ਰੀਏ ਭਗਵੰਤ ਮਾਨ ਦਿਖਾਉਂਦੇ ਰਹੇ, ਜੁਗ ਨੂੰ ਹਾਜ਼ਰ ਹੈ, ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ, ਉਹਨਾਂ ਦੇ ਲਈ ਪੰਜਾਬ ਦੇ ਲਈ ਕੁਛ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ ਹੁਣ ਫਰਜ਼ ਕਰ। ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ। ਉਹਨਾਂ ਦਾ ਕੀ ਆ, ਮੈਸੇਜ ਦੇਈ ਜਾਵਾਂ, ਮੈਂ ਕਰੀ ਜਾਵਾਂ, ਦੇਖੋ ਜੀ ਪੰਜਾਬ ਐਂ ਬਚ ਸਕਦਾ, ਪੰਜਾਬ ਐਂ ਬਚ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ। ਜੇ ਮੈਂ ਯੂਟਿਊਬਰ ਹਾਂ, ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ, ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ। ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗਨੂ ਹਾਜ਼ਰ ਹੈ, ਫਾਜ਼ਰ ਹੈ, ਜੋ ਵੀ ਕੁਛ ਬਣਾਇਆ ਉਹਨੇ, ਜੋ ਵੀ ਕੁਛ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇਗੇ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜਿਵੇਂ ਆ ਪੰਜਾਬ ਦੀ ਗੱਲ ਕੀਤੀ। ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ 'ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ। ਉਹ ਕਿਸੇ ਨੇ ਦਿਖਾਓ ਕਿੰਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ, ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਨਾ ਇੰਡੋਜ਼ ਟੀਵੀ ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ। ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ, ਪਰ ਅਸੀਂ ਗੱਲ ਕਰਨ ਦੀ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ੍ਹ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਛ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ,
ਉਹਨਾਂ ਨੂੰ ਕਹਿੰਦਾ ਆ ਕੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ ਆ, ਸਾਰਾ ਕੁਝ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, ਚੁਣਵੇਂ ਪੱਤਰਕਾਰ, ਜਿਹੜਾ ਚੁਣਵੇਂ ਮੀਡੀਆ, ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ ਜੋ ਕੁਝ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਹਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਝ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲਾਈਨਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦੇ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ, ਉਹਦੇ ਪਹਿਲਾਂ ਵੀਡੀਓ ਨੇ, ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ, ਇਕੱਲਾ ਮੁੱਖ ਮੰਤਰੀ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ ਸਭ ਕੁਝ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਝ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ ਉਹ ਤੁਸੀਂ ਇੱਕ ਗੱਲ 'ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ, ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਛ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਛ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਛ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ, ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ, ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ, ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਕੁਛ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ ਤੇ ਕੁਛ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ, ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ ਜਿਹੜਾ ਮੌਜੂਦਾ ਮੁੱਖ ਮੰਤਰੀ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ ਜਾਂ ਉਹ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ, ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ। ਤੁਸੀਂ ਕਿਉਂ ਕਹਿੰਦੇ ਹੋ? ਜਿਸ ਪੰਜਾਬ ਦੇ ਵਿੱਚ ਜੇ ਰਾਜਸਥਾਨ ਦਾ CM ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ, ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ, ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ? ਅਗਲੀ ਗੱਲ ਆ ਜੋ, ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ CM ਅੱਗੇ ਵੀ ਉਹ ਇਸ ਚੀਜ਼ 'ਤੇ ਚੁੱਪ ਕਿਉਂ ਧਾਰੀ ਆ? ਅਸੀਂ ਕਹਿੰਦੇ ਵੀ ਚਲੋ ਠੀਕ ਆ, ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ? ਅਗਲਾ ਮੇਰਾ ਸਵਾਲ ਇਹ ਆ ਪੰਜਾਬ ਦੇ ਮੁੱਖ ਮੰਤਰੀ ਅੱਗੇ। ਮੈਂ ਪੰਜਾਬ ਦੇ ਨੌਜਵਾਨ, ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ। ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ, ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ CM ਨੂੰ ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਸੀ, ਬਲਕੌਰ ਸਿੰਘ ਨੂੰ, ਠੀਕ ਆ ਨਾ ਗੱਲ। ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ CM ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ? ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ। ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ, ਉਹ ਰਾਜਸਥਾਨ ਤੋਂ ਕੀਤੇ, ਜੇ ਉੱਥੋਂ ਕੀਤੀ ਆ, ਚੱਕੋ ਪੱਤਰਕਾਰ ਨੂੰ, ਪੱਤਰਕਾਰ ਦਾ ਚੜਾਓ ਘੋਟਾ, ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ? ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ।
ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੱਕ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ? ਇਸ ਤੋਂ ਬਾਅਦ ਇਹ ਹੋਇਆ, ਦੇਖੋ ਜੀ, ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਇਹ ਠੁਕਰਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲਾਗੂ ਹੋ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਸਾਡੇ ਆਪਦੇ ਨਾਲ ਰਹੋ, ਅਸੀਂ ਉਹਨਾਂ ਦੇ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਕੁ ਸੂਬਾ ਦਿੱਤਾ। ਅੱਜ ਉੱਥੇ ਬੈਠਾ ਹੁਣ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ। ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ। ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ, ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਉਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ, ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ? ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ। ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ, ਤੇ ਇੱਕ ਵੀ ਗੱਲ ਜਿਹੜੀ ਹੈ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤੇ ਤੁਸੀਂ ਖੜੇ ਦਿਖਾ ਦਿਓ। ਜਿਹੜੀਆਂ ਤੁਹਾਡੀਆਂ ਵੱਡੇ ਥੋੜ੍ਹੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਵਾਲੇ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ? ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ ਤੇ ਭਗਵੰਤ ਮਾਨ ਫਲੈਕਸ ਬੋਰਡਾਂ 'ਤੇ ਖੜਾ, ਹਰ ਇੱਕ ਥਾਂ 'ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ। ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ। ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ। ਉਹ ਆਪਣਾ ਕਿਹੜਾ ਸੀਗਾ, ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ, ਕਿਹੜਾ ਸੀਗਾ, ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ? ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾफ़ੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾਫ਼ੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ, ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਆਉੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ CM ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ। ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ, ਜੇ ਕਿਸੇ ਨੇ ਗਲਤੀ ਕੀਤੀ ਆ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ। ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ। ਜਦੋਂ ਮੈਂ ਪੰਜਾਬ ਲਈ ਲੜਨ ਲੱਗਿਆ, ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ, ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਬਚਾਉਣ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ, ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ CM ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੇ ਵੀ ਗੱਲ ਸੁਣ ਲੈਣ। ਪਹਿਲਾਂ ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇਹ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ। ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ, ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਤੁਹਾਨੂੰ। ਇੱਕ ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, MP ਬਣਨ ਤੋਂ ਪਹਿਲਾਂ ਜਿਵੇਂ ਲੱਖੇ ਨੇ ਕੰਮ ਕੀਤੇ ਨੇਗੇ, MP ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ। ਇੱਕ ਵੀ ਕੰਮ ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ 'ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਦਾ, ਹੁਣ ਉਹਦੇ ਕੋਲੇ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲੇ ਹੈ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ, ਅਸੀਂ ਮੈਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟਾਂ ਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ, ਸਰਕਾਰ ਹੁੰਦੇ।
ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਆ, ਮੈਂ ਕਹਿੰਦਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ ਐਮਐਲਏ ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਇਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ ਇਹ ਗੱਲ ਜੋ ਕਿ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਉਦੋਂ ਬਾਅਦ 'ਚ ਭੱਜਦਾ ਤਾਂ ਨਹੀਂ, ਉਹ ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਹਾਂ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ। ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ ਜਿਹੜਾ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕੈਰੀਅਰ ਛੱਡ ਕੇ, ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜੇ ਤੂੰ ਕੈਰੀਅਰ ਦੀ ਗੱਲ ਕਰਦਾ ਉਦੋਂ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼ ਸੀਐਮ ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ। ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ, ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ ਤਾਂ ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੁਸੀਂ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ, ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਉਦੋਂ ਪਹਿਲਾਂ? ਫਿਰ ਦੱਸੀ ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ ਸੀਐਮ ਦਾ ਰਸਤਾ ਚੁਣਿਆ। ਉਹ ਤਾਂ ਵੀ ਉਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ, ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ 'ਤੇ ਜਾ ਕੇ ਉਹ ਕਲਾਕਾਰ ਕੁਝ ਨਹੀਂ ਕਰ ਸਕਦਾ। ਹੁਣ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਜਿਹੜਾ ਕੁਛ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮ੍ਹਾਂ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਤਾਂ ਕੰਮ ਇਹ ਹੁੰਦਾ। ਮੈਂ ਤੁਹਾਨੂੰ ਗੱਲ ਦੱਸਦਾ ਵੀ ਸੀਐਮ ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ, ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ, ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜਰੀਏ ਭਗਵੰਤ ਮਾਨ ਦਿਖਾਉਂਦੇ ਰਹੇ, ਜੁਗ ਨੂੰ ਹਾਜ਼ਰ ਹੈ, ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ, ਉਹਨਾਂ ਦੇ ਲਈ ਪੰਜਾਬ ਦੇ ਲਈ ਕੁਛ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ ਹੁਣ ਫਰਜ਼ ਕਰ। ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ। ਉਹਨਾਂ ਦਾ ਕੀ ਆ, ਮੈਸੇਜ ਦੇਈ ਜਾਵਾਂ, ਮੈਂ ਕਰੀ ਜਾਵਾਂ, ਦੇਖੋ ਜੀ ਪੰਜਾਬ ਐਂ ਬਚ ਸਕਦਾ, ਪੰਜਾਬ ਐਂ ਬਚ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ? ਜੇ ਮੈਂ ਯੂਟਿਊਬਰ ਆ, ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ, ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ। ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗਨੂ ਹਾਜ਼ਰ ਹੈ, ਫਾਜ਼ਰ ਹੈ, ਜੋ ਵੀ ਕੁਝ ਬਣਾਇਆ ਉਹਨੇ, ਜੋ ਵੀ ਕੁਝ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇ ਕਿ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜਿਸ ਆ ਪੰਜਾਬ ਦੀ ਗੱਲ ਕੀਤੀ। ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ 'ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ। ਉਹ ਕਿਸੇ ਨੇ ਦਿਖਾਓ ਕਿੰਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ, ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ। ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ, ਪਰ ਅਸੀਂ ਗੱਲ ਕਰਨ ਦੀ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ,
ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਝ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਆ ਕੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ ਆ, ਸਾਰਾ ਕੁਝ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, ਚੁਣਵੇਂ ਪੱਤਰਕਾਰ, ਜਿਹੜਾ ਚੁਣਵੇਂ ਮੀਡੀਆ, ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ ਜੋ ਕੁਝ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਹਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ, ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਝ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲੈਣਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦੇ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ, ਉਹਦੇ ਪਹਿਲਾਂ ਵੀਡੀਓ ਨਹੀਂ, ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ, ਇਕੱਲਾ ਮੁੱਖ ਮੰਤਰੀ ਨੂੰ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ ਸਭ ਕੁਝ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਝ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ, ਉਹ ਤੁਸੀਂ ਇੱਕ ਗੱਲ 'ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ, ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਛ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਛ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਛ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ, ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ, ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਕੁਛ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ, ਤੇ ਕੁਛ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ, ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ 'ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ ਜਿਹੜਾ ਮੌਜੂਦਾ ਮੁੱਖ ਮੰਤਰੀ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ ਜਾਂ ਉਹ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ, ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ। ਤੁਸੀਂ ਕਿਉਂ ਕਹਿੰਦੇ ਹੋ? ਜਿਸ ਪੰਜਾਬ ਦੇ ਵਿੱਚ ਜੇ ਰਾਜਸਥਾਨ ਦਾ CM ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ, ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ, ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ? ਅਗਲੀ ਗੱਲ ਆ ਜੋ, ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ CM ਅੱਗੇ ਵੀ ਉਹ ਇਸ ਚੀਜ਼ 'ਤੇ ਚੁੱਪ ਕਿਉਂ ਧਾਰੀ ਆ? ਅਸੀਂ ਕਹਿੰਦੇ ਵੀ ਚਲੋ ਠੀਕ ਆ, ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ? ਅਗਲਾ ਮੇਰਾ ਸਵਾਲ ਇਹ ਆ ਪੰਜਾਬ ਦੇ ਮੁੱਖ ਮੰਤਰੀ ਅੱਗੇ। ਮੈਂ ਪੰਜਾਬ ਦੇ ਨੌਜਵਾਨ, ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ। ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ, ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ CM ਨੂੰ, ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਹੈ, ਬਲਕੌਰ ਸਿੰਘ ਨੂੰ, ਠੀਕ ਆ ਨਾ ਗੱਲ। ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ CM ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ? ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ। ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ
ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ। ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਵੀ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਉਹ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ, ਉਹ ਰਾਜਸਥਾਨ ਤੋਂ ਕੀਤੇ, ਜੇ ਉੱਥੋਂ ਕੀਤੀ ਆ, ਚੱਕੋ ਪੱਤਰਕਾਰ ਨੂੰ, ਪੱਤਰਕਾਰ ਦਾ ਚੜਾਓ ਘੋਟਾ। ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ, ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ। ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੇ ਕਰ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ, ਇਸ ਤੋਂ ਬਾਅਦ ਇਹ ਹੋਇਆ, ਦੇਖੋ ਜੀ, ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਇਹ ਕਢਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲਾਗੂ ਹੋ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਸਾਡੇ ਆਪਦੇ ਨਾਲ ਰਹੋ, ਅਸੀਂ ਉਹਨਾਂ ਦੇ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਕੁ ਸੂਬਾ ਦਿੱਤਾ। ਅੱਜ ਉੱਥੇ ਬੈਠਾ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ। ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ। ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ, ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਉਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ, ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ। ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ। ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ। ਤੇ ਇੱਕ ਵੀ ਗੱਲ ਜਿਹੜੀਆਂ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤਾਂ ਤੁਸੀਂ ਖੜੇ ਦਿਖਾ ਦਿਓ। ਜਿਹੜੀਆਂ ਤੁਹਾਡੀਆਂ ਵੱਡੇ ਥੋੜੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ? ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ ਤੇ ਭਗਵੰਤ ਮਾਨ ਫਲੈਕਸ ਬੋਰਡਾਂ 'ਤੇ ਖੜਾ, ਹਰ ਇੱਕ ਥਾਂ ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ। ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ। ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ। ਉਹ ਆਪਣਾ ਕਿਹੜਾ ਸੀਗਾ, ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ, ਕਿਹੜਾ ਸੀਗਾ, ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ? ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾਫੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾਫੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ, ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਆਉੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ CM ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ। ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ, ਜੇ ਕਿਸੇ ਨੇ ਗਲਤੀ ਕੀਤੀ ਆ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ। ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ। ਜਦੋਂ ਮੈਂ ਪੰਜਾਬ ਲਈ ਲੜਨ ਲੱਗਿਆ ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਬਚਾਉਣ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ, ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ CM ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੀ ਵੀ ਗੱਲ ਸੁਣ ਲੈਣ। ਪਹਿਲਾਂ ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇੱਕ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ। ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ, ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਤੁਹਾਨੂੰ। ਇੱਕ ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ MP ਬਣਨ ਤੋਂ ਪਹਿਲਾਂ, ਜਿਵੇਂ ਲੱਖੇ ਨੇ ਕੰਮ ਕੀਤੇ ਨੇ, MP ਬਣਨ ਤੋਂ ਪਹਿਲਾਂ
ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ, ਇੱਕ ਵੀ ਕੰਮ। ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਦਾ ਹੁਣ ਉਹਦੇ ਕੋਲੇ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲੇ ਹੈ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ, ਅਸੀਂ ਮੈਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟਾਂ ਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ। ਸਰਕਾਰ ਹੁੰਦੇ ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਹਾਂ, ਮੈਂ ਕਹਿੰਦਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ ਐਮਐਲਏ ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਉਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ, ਇਹ ਗੱਲ ਜੋ ਕਿ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਉਦੋਂ ਬਾਅਦ 'ਚ ਭੱਜਦਾ ਤਾਂ ਨਹੀਂ, ਉਹ ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ। ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ, ਜਿਹੜਾ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕੈਰੀਅਰ ਛੱਡ ਕੇ, ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜੇ ਤੂੰ ਕੈਰੀਅਰ ਦੀ ਗੱਲ ਕਰਦਾ, ਉਦੋਂ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼ ਸੀਐਮ ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ। ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ, ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ ਤਾਂ? ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੂੰ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ। ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਉਦੋਂ ਪਹਿਲਾਂ? ਫਿਰ ਦੱਸੀ ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ ਸੀਐਮ ਦਾ ਰਸਤਾ ਚੁਣਿਆ। ਉਹ ਤਾਂ ਵੀ ਉਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ, ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ, ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ 'ਤੇ ਜਾ ਕੇ ਉਹ ਕਲਾਕਾਰ ਕੁਝ ਨਹੀਂ ਕਰ ਸਕਦਾ। ਹੁਣ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਜਿਹੜਾ ਕੁਛ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮ੍ਹਾਂ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਤਾਂ ਕੰਮ ਇਹ ਹੁੰਦਾ। ਮੈਂ ਤੁਹਾਨੂੰ ਗੱਲ ਦੱਸਦਾ ਵੀ ਸੀਐਮ ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ। ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ, ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜਰੀਏ ਭਗਵੰਤ ਮਾਨ ਦਿਖਾਉਂਦੇ ਰਹੇ, ਜੁਗ ਨੂੰ ਹਾਜ਼ਰ ਹੈ, ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ, ਉਹਨਾਂ ਦੇ ਲਈ ਪੰਜਾਬ ਦੇ ਲਈ ਕੁਛ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ ਹੁਣ ਫਰਜ਼ ਕਰ। ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ। ਉਹਨਾਂ ਦਾ ਕੀ ਆ, ਮੈਸੇਜ ਦੇਈ ਜਾਵਾਂ, ਮੈਂ ਕਰੀ ਜਾਵਾਂ, ਦੇਖੋ ਜੀ ਪੰਜਾਬ ਐਂ ਬਚ ਸਕਦਾ, ਪੰਜਾਬ ਐਂ ਬਚ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ? ਜੇ ਮੈਂ ਯੂਟਿਊਬਰ ਆ, ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ, ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ, ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ। ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗਨੂ ਹਾਜ਼ਰ ਹੈ, ਫਾਜ਼ਰ ਹੈ, ਜੋ ਵੀ ਕੁਝ ਬਣਾਇਆ ਉਹਨੇ, ਜੋ ਵੀ ਕੁਝ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇ ਕਿ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜੀ ਅਸੀਂ ਆ ਪੰਜਾਬ ਦੀ ਗੱਲ ਕੀਤੀ। ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ 'ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ। ਉਹ ਕਿਸੇ ਨੇ ਦਿਖਾਓ ਕਿੰਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ। ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ। ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ।
ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ। ਪਰ ਅਸੀਂ ਗੱਲ ਕਰਨ ਦੀ ਵੀ ਥੋੜੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ੍ਹ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਜਾ, ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਛ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਅੱਗੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਪੁਲਿਸ ਲਾਤੀ ਆ, ਸਾਰਾ ਕੁਝ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, ਚੁਣਵੇਂ ਪੱਤਰਕਾਰ, ਜਿਹੜਾ ਚੁਣਵੇਂ ਮੀਡੀਆ ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ, ਜੋ ਕੁਛ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਸ ਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ, ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਛ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲੈਣਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦੇ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ, ਉਹਦੇ ਪਹਿਲਾਂ ਵੀਡੀਓ ਨਹੀਂ, ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ। ਇਕੱਲਾ ਮੁੱਖ ਮੰਤਰੀ ਨੂੰ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ, ਸਭ ਕੁਝ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਝ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ, ਉਹ ਤੁਸੀਂ ਇੱਕ ਗੱਲ 'ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ, ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਛ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਛ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਛ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ, ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ, ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਕੁਛ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ, ਤੇ ਕੁਛ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ। ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ 'ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ, ਜਿਹੜਾ ਮੌਜੂਦਾ ਮੁੱਖ ਮੰਤਰੀ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ, ਜਾਂ ਉਹ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ, ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ? ਤੁਸੀਂ ਕਿਉਂ ਕਹਿੰਦੇ ਹੋ? ਜਿਸ ਪੰਜਾਬ ਦੇ ਵਿੱਚ, ਜੇ ਰਾਜਸਥਾਨ ਦਾ CM ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ, ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ, ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ, ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ? ਅਗਲੀ ਗੱਲ ਆ ਜੋ, ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ CM ਅੱਗੇ ਵੀ ਉਹ ਇਸ ਚੀਜ਼ 'ਤੇ ਚੁੱਪ ਕਿਉਂ ਧਾਰੀ ਆ? ਅਸੀਂ ਕਹਿੰਦੇ ਵੀ ਚਲੋ ਠੀਕ ਆ, ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ? ਅਗਲਾ ਮੇਰਾ ਸਵਾਲ ਇਹ ਆ ਪੰਜਾਬ ਦੇ ਮੁੱਖ ਮੰਤਰੀ ਅੱਗੇ। ਮੈਂ ਪੰਜਾਬ ਦੇ ਨੌਜਵਾਨ, ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ। ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ, ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ CM ਨੂੰ, ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਸੀ, ਬਲਕੌਰ ਸਿੰਘ ਨੂੰ, ਠੀਕ ਹੈ ਨਾ ਗੱਲ। ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ CM ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ?
ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ, ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਉਹ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ ਉਹ ਰਾਜਸਥਾਨ ਤੋਂ ਕੀਤੇ, ਜੋ ਉੱਥੋਂ ਕੀਤੀ ਆ, ਚੱਕੋ ਪੱਤਰਕਾਰ ਨੂੰ, ਪੱਤਰਕਾਰ ਦਾ ਚੜਾਓ ਘੋਟਾ, ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ, ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ। ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੱਕ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ, ਇਸ ਤੋਂ ਬਾਅਦ ਇਹ ਹੋਇਆ, ਦੇਖੋ ਜੀ, ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਇਹ ਠੁਕਰਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲੱਗ ਹੋ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਸਾਡੇ ਆਪਦੇ ਨਾਲ ਰਹੋ, ਅਸੀਂ ਉਹਨਾਂ ਦੇ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਸੂਬਾ ਦਿੱਤਾ। ਅੱਜ ਉੱਥੇ ਬੈਠਾ ਹੁਣ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ। ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ। ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ, ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਉਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ। ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ। ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ, ਤੇ ਇੱਕ ਵੀ ਗੱਲ ਜਿਹੜੀਆਂ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤਾਂ ਤੁਸੀਂ ਖੜੇ ਦਿਖਾ ਦਿਓ। ਜਿਹੜੀਆਂ ਤੁਹਾਡੀਆਂ ਵੱਡੇ ਤੁਹਾਡੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ 'ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਵਾਲੇ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ? ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ 'ਤੇ ਭਗਵੰਤ ਮਾਨ ਫਲੈਕਸ ਬੋਰਡਾਂ 'ਤੇ ਖੜਾ, ਹਰ ਇੱਕ ਥਾਂ 'ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ। ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ। ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ। ਉਹ ਆਪਣਾ ਕਿਹੜਾ ਸੀਗਾ, ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ, ਕਿਹੜਾ ਸੀਗਾ, ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ? ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾफ़ੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾਫ਼ੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ, ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਆਉੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ CM ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ 'ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ। ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ, ਜੇ ਕਿਸੇ ਨੇ ਗਲਤੀ ਕੀਤੀ ਆ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ। ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ, ਜਦੋਂ ਮੈਂ ਪੰਜਾਬ ਲਈ ਲੜਨ ਲੱਗਾ ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਚੋਣ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ, ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ CM ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੇ ਵੀ ਗੱਲ ਸੁਣ ਲੈਣ। ਪਹਿਲਾਂ ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇਹ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ,
ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ, ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਤੁਹਾਨੂੰ। ਇੱਕ ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, MP ਬਣਨ ਤੋਂ ਪਹਿਲਾਂ ਜਿਵੇਂ ਲੱਖੇ ਨੇ ਕੰਮ ਕੀਤੇ ਨੇਗੇ, MP ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ। ਇੱਕ ਵੀ ਕੰਮ ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਦਾ ਹੁਣ ਉਹਦੇ ਕੋਲੇ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲੇ ਹੈ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ, ਅਸੀਂ ਮੈਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟਾਂ ਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ, ਸਰਕਾਰ ਹੁੰਦੇ। ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਹਾਂ, ਮੈਂ ਕਹਿੰਦਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ MLA ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਉਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ ਇਹ ਗੱਲ ਜੋ ਕਿ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਉਦੋਂ ਬਾਅਦ 'ਚ ਭੱਜਦਾ ਤਾਂ ਨਹੀਂ, ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਹਾਂ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ। ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ, ਜਿਹੜਾ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕੈਰੀਅਰ ਛੱਡ ਕੇ, ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜੇ ਤੂੰ ਕੈਰੀਅਰ ਦੀ ਗੱਲ ਕਰਦਾ, ਉਦੋਂ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼ CM ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ। ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ, ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ? ਤਾਂ ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੂੰ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ। ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਤੂੰ ਪਹਿਲਾਂ? ਫਿਰ ਦੱਸੀ ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ CM ਦਾ ਰਸਤਾ ਚੁਣਿਆ। ਉਹ ਤਾਂ ਵੀ ਉਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ, ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ, ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ ਤੇ ਜਾ ਕੇ ਉਹ ਕਲਾਕਾਰ ਕੁਝ ਨਹੀਂ ਕਰ ਸਕਦਾ। ਹੁਣ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਜਿਹੜਾ ਕੁਛ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮਾ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਤਾਂ ਕੰਮ ਇਹ ਹੁੰਦਾ। ਮੈਂ ਤੁਹਾਨੂੰ ਗੱਲ ਦੱਸਦਾ ਵੀ CM ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ। ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ, ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜ਼ਰੀਏ ਭਗਵੰਤ ਮਾਨ ਦਿਖਾਉਂਦੇ ਰਹੇ, ਜੁਗ ਨੂੰ ਹਾਜ਼ਰ ਹੈ, ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ, ਉਹਨਾਂ ਦੇ ਲਈ ਪੰਜਾਬ ਦੇ ਲਈ ਕੁਛ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ ਹੁਣ ਫਰਜ਼ ਕਰ। ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ। ਉਹਨਾਂ ਦਾ ਕੀ ਆ, ਮੈਸੇਜ ਦੇਈ ਜਾਵਾਂ, ਮੈਂ ਕਰੀ ਜਾਵਾਂ, ਦੇਖੋ ਜੀ ਪੰਜਾਬ ਐਂ ਬਚ ਸਕਦਾ, ਪੰਜਾਬ ਐਂ ਬਚ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ? ਜੇ ਮੈਂ YouTuber ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ, ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ, ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ। ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗਨੂ ਹਾਜ਼ਰ ਹੈ, ਫਾਜ਼ਰ ਹੈ, ਜੋ ਵੀ ਕੁਝ ਬਣਾਇਆ ਉਹਨੇ, ਜੋ ਵੀ ਕੁਝ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇਗੇ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜਿਸ ਆ ਪੰਜਾਬ ਦੀ ਗੱਲ ਕੀਤੀ। ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ 'ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ। ਉਹ ਕਿਸੇ ਨੇ ਦਿਖਾਓ ਕਿੰਨੇ ਕਿਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ, ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ, ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ।
ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ, ਪਰ ਅਸੀਂ ਗੱਲ ਕਰਨ ਦੀ ਵੀ ਥੋੜੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਹਾਂ ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਝ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਆ ਕੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ ਆ, ਸਾਰਾ ਕੁਝ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, 94 ਪੱਤਰਕਾਰ, ਜਿਹੜਾ 94 ਮੀਡੀਆ ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ, ਜੋ ਕੁਛ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਹਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ, ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਛ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲਾਈਨਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦਾ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ, ਉਹਦੇ ਪਹਿਲਾਂ ਵੀਡੀਓ ਨਹੀਂ, ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ, ਇਕੱਲਾ ਮੁੱਖ ਮੰਤਰੀ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ ਸਭ ਕੁਝ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਝ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ, ਉਹ ਤੁਸੀਂ ਇੱਕ ਗੱਲ 'ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਛ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਛ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਛ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ, ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ, ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਕੁਛ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ, ਤੇ ਕੁਛ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ, ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ 'ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ ਜਿਹੜਾ ਮੌਜੂਦਾ ਮੁੱਖ ਮੰਤਰੀ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ ਜਾਂ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ, ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ, ਤੁਸੀਂ ਕਿਉਂ ਕਹਿੰਦੇ ਹੋ? ਜਿਸ ਪੰਜਾਬ ਦੇ ਵਿੱਚ ਜੇ ਰਾਜਸਥਾਨ ਦਾ CM ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ, ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ, ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ? ਅਗਲੀ ਗੱਲ ਆ ਜੋ, ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ CM ਅੱਗੇ ਵੀ ਉਹ ਇਸ ਚੀਜ਼ 'ਤੇ ਚੁੱਪ ਕਿਉਂ ਧਾਰੀ ਆ? ਅਸੀਂ ਕਹਿੰਦੇ ਵੀ ਚਲੋ ਠੀਕ ਆ, ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ? ਅਗਲਾ ਮੇਰਾ ਸਵਾਲ ਇਹ ਆ ਪੰਜਾਬ ਦੇ ਮੁੱਖ ਮੰਤਰੀ ਅੱਗੇ। ਮੈਂ ਪੰਜਾਬ ਦੇ ਨੌਜਵਾਨ, ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ। ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ, ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ CM ਨੂੰ
ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਸੀ, ਬਲਕੌਰ ਸਿੰਘ ਨੂੰ, ਠੀਕ ਹੈ ਨਾ ਗੱਲ। ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ ਸੀਐਮ ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ, ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਉਹ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ, ਉਹ ਰਾਜਸਥਾਨ ਤੋਂ ਕੀਤੇ ਜੋ ਉੱਥੋਂ ਕੀਤੀ ਆ, ਚੱਕੋ ਪੱਤਰਕਾਰ ਨੂੰ, ਪੱਤਰਕਾਰ ਦਾ ਚੜਾਓ ਘੋਟਾ, ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ, ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ, ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੱਕ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ, ਇਸ ਤੋਂ ਬਾਅਦ ਇਹ ਹੋਇਆ, ਦੇਖੋ ਜੀ, ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਇਹ ਠੁਕਰਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲੱਗ ਹੋ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਸਾਡੇ ਆਪਦੇ ਨਾਲ ਰਹੋ, ਅਸੀਂ ਉਹਨਾਂ ਦੇ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਸੂਬਾ ਦਿੱਤਾ। ਅੱਜ ਉੱਥੇ ਬੈਠਾ ਹੁਣ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ, ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ, ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ, ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਉਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ, ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ। ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ, ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ, ਤੇ ਇੱਕ ਵੀ ਗੱਲ ਜਿਹੜੀ ਹੈ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤੇ ਤੁਸੀਂ ਖੜੇ ਦਿਖਾ ਦਿਓ, ਜਿਹੜੀਆਂ ਤੁਹਾਡੀਆਂ ਵੱਡੇ ਥੋੜ੍ਹੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਵਾਲੇ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ, ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ ਤੇ ਭਗਵੰਤ ਮਾਨ ਫਲੈਕਸ ਬੋਰਡਾਂ 'ਤੇ ਖੜਾ, ਹਰ ਇੱਕ ਥਾਂ 'ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ, ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ, ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ। ਉਹ ਆਪਣਾ ਕਿਹੜਾ ਸੀਗਾ, ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ, ਕਿਹੜਾ ਸੀਗਾ, ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ, ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾफ़ੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾਫ਼ੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ, ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਆਉੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ ਸੀਐਮ ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ। ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ ਜੇ ਕਿਸੇ ਨੇ ਗਲਤੀ ਕੀਤੀ ਹੈ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ, ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ, ਜਦੋਂ ਮੈਂ ਪੰਜਾਬ ਲਈ ਲੜਨ ਲੱਗਿਆ ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਚੋਣ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ, ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ ਸੀਐਮ ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੇ ਵੀ ਗੱਲ ਸੁਣ ਲੈਣ। ਪਹਿਲਾਂ
ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇੱਕ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ। ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ, ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਇੱਕ ਤੁਹਾਨੂੰ। ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, MP ਬਣਨ ਤੋਂ ਪਹਿਲਾਂ ਜਿਵੇਂ ਲੱਖੇ ਨੇ ਕੰਮ ਕੀਤੇ ਨੇਗੇ, MP ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ, ਇੱਕ ਵੀ ਕੰਮ। ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਤਾਂ ਹੁਣ ਉਹਦੇ ਕੋਲੇ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲੇ ਆ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ ਅਸੀਂ, ਮੈਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟ ਅੰਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ ਸਰਕਾਰ ਹੁੰਦੇ। ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਹਾਂ, ਮੈਂ ਕਹਿਣਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ MLA ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਇਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ, ਇਹ ਗੱਲ ਜੋ ਕਿ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਇਸ ਤੋਂ ਬਾਅਦ 'ਚ ਭੱਜਦਾ ਤਾਂ ਨਹੀਂ, ਉਹ ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਹਾਂ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ। ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ, ਜਿਹੜਾ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕਰੀਅਰ ਛੱਡ ਕੇ, ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜੇ ਤੂੰ ਕੈਰੀਅਰ ਦੀ ਗੱਲ ਕਰਦਾ, ਉਦੋਂ ਤੇਰੇ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼ CM ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ। ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ, ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ ਤਾਂ? ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੂੰ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ। ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਉਦੋਂ ਪਹਿਲਾਂ? ਫਿਰ ਦੱਸੀ ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ CM ਦਾ ਰਸਤਾ ਚੁਣਿਆ। ਉਹ ਤਾਂ ਵੀ ਇਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ, ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ, ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ ਤੇ ਜਾ ਕੇ ਉਹ ਕਲਾਕਾਰ ਕੁਝ ਨਹੀਂ ਕਰ ਸਕਦਾ। ਹੁਣ ਜਿਹੜੇ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਜਿਹੜਾ ਕੁਝ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਹਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮ੍ਹਾਂ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਤਾਂ ਕੰਮ ਇਹ ਹੁੰਦਾ। ਮੈਂ ਤੁਹਾਨੂੰ ਗੱਲ ਦੱਸਦਾ ਵੀ CM ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ। ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ, ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜ਼ਰੀਏ ਭਗਵੰਤ ਮਾਨ ਦਿਖਾਉਂਦੇ ਰਹੇ, ਜੁਗ ਨੂੰ ਹਾਜ਼ਰ ਹੈ, ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ, ਉਹਨਾਂ ਦੇ ਲਈ ਪੰਜਾਬ ਦੇ ਲਈ ਕੁਛ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ ਹੁਣ ਫਰਜ਼ ਕਰ। ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ। ਉਹਨਾਂ ਦਾ ਕੀ ਆ, ਮੈਸੇਜ ਦੇਈ ਜਾਵਾਂ, ਮੈਂ ਕਰੀ ਜਾਵਾਂ, ਦੇਖੋ ਜੀ ਪੰਜਾਬ ਐਂ ਬਚ ਸਕਦਾ, ਪੰਜਾਬ ਐਂ ਬਚ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ? ਜੇ ਮੈਂ YouTuber ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ, ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ, ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ। ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗਨੂ ਹਾਜ਼ਰ ਹੈ, ਫਾਜ਼ਰ ਹੈ, ਜੋ ਵੀ ਕੁਝ ਬਣਾਇਆ ਉਹਨੇ, ਜੋ ਵੀ ਕੁਝ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜਿਵੇਂ ਆ ਪੰਜਾਬ ਦੀ ਗੱਲ ਕੀਤੀ। ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ 'ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ। ਉਹ ਕਿਸੇ ਨੇ ਦਿਖਾਓ ਕਿੰਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ, ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਨਾ ਇੰਡੋਜ਼ TV ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ। ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ
ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ, ਪਰ ਅਸੀਂ ਗੱਲ ਕਰਨ ਦੀ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ੍ਹ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ, ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਛ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਆ ਕੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ, ਆ ਸਾਰਾ ਕੁਛ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, ਚੁਣਵੇਂ ਪੱਤਰਕਾਰ, ਜਿਹੜਾ ਚੁਣਵੇਂ ਮੀਡੀਆ, ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ ਜੋ ਕੁਛ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਹਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ, ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਛ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲੈਣਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦੇ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ, ਉਹਦੇ ਪਹਿਲਾਂ ਵੀਡੀਓ ਨਹੀਂ, ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ, ਇਕੱਲਾ ਮੁੱਖ ਮੰਤਰੀ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ ਸਭ ਕੁਝ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਝ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ, ਉਹ ਤੁਸੀਂ ਇੱਕ ਗੱਲ 'ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ, ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਛ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਛ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਛ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ, ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ, ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਕੁਛ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ, ਤੇ ਕੁਛ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ, ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ 'ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ ਜਿਹੜਾ ਮੌਜੂਦਾ ਮੁੱਖ ਮੰਤਰੀ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ ਜਾਂ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ, ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ। ਤੁਸੀਂ ਕਿਉਂ ਕਹਿੰਦੇ ਹੋ? ਜਿਸ ਪੰਜਾਬ ਦੇ ਵਿੱਚ ਜੇ ਰਾਜਸਥਾਨ ਦਾ CM ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ, ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ, ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ? ਅਗਲੀ ਗੱਲ ਆ ਜੋ, ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ CM ਅੱਗੇ ਵੀ ਉਹ ਇਸ ਚੀਜ਼ 'ਤੇ ਚੁੱਪ ਕਿਉਂ ਧਾਰੀ ਆ? ਅਸੀਂ ਕਹਿੰਦੇ ਵੀ ਚਲੋ ਠੀਕ ਆ, ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ? ਅਗਲਾ ਮੇਰਾ ਸਵਾਲ ਇਹ ਆ,
ਪੰਜਾਬ ਦੇ ਮੁੱਖ ਮੰਤਰੀ ਅੱਗੇ ਮੈਂ ਪੰਜਾਬ ਦੇ ਨੌਜਵਾਨ ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ। ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ CM ਨੂੰ ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਸੀ, ਬਲਕੌਰ ਸਿੰਘ ਨੂੰ, ਠੀਕ ਆ ਨਾ ਗੱਲ। ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ CM ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ, ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ, ਉਹ ਰਾਜਸਥਾਨ ਤੋਂ ਕੀਤੇ, ਜੇ ਉੱਥੋਂ ਕੀਤੀ ਆ, ਚੱਕੋ ਪੱਤਰਕਾਰ ਨੂੰ, ਪੱਤਰਕਾਰ ਦਾ ਚੜਾਓ ਘੋਟਾ, ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ, ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ। ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੱਕ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ, ਇਸ ਤੋਂ ਬਾਅਦ ਇਹ ਹੋਇਆ, ਦੇਖੋ ਜੀ, ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਹੇਠੋਂ ਕਢਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲਾਗੂ ਹੋ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਆਪਦੇ ਨਾਲ ਰਹੋ, ਅਸੀਂ ਉਹਨਾਂ ਦੇ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਕੁ ਸੂਬਾ ਦਿੱਤਾ। ਅੱਜ ਉੱਥੇ ਬੈਠਾ ਹੁਣ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ। ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ। ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ, ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਉਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ, ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ। ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ। ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ, ਤੇ ਇੱਕ ਵੀ ਗੱਲ ਜਿਹੜੀ ਹੈ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤੇ ਤੁਸੀਂ ਖੜੇ ਦਿਖਾ ਦਿਓ। ਜਿਹੜੀਆਂ ਤੁਹਾਡੀਆਂ ਵੱਡੇ ਥੋੜ੍ਹੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ? ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ ਤੇ ਭਗਵੰਤ ਮਾਨ ਫਲੈਕਸ ਬੋਰਡਾਂ 'ਤੇ ਖੜਾ, ਹਰ ਇੱਕ ਥਾਂ 'ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ। ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ। ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ। ਉਹ ਆਪਣਾ ਕਿਹੜਾ ਸੀਗਾ, ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ, ਕਿਹੜਾ ਸੀਗਾ, ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ? ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾफ़ੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾਫ਼ੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ, ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਆਉੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ CM ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ। ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ, ਜੇ ਕਿਸੇ ਨੇ ਗਲਤੀ ਕੀਤੀ ਆ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ। ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ। ਜਦੋਂ ਮੈਂ ਪੰਜਾਬ ਲਈ ਲੜਨ ਲੱਗਿਆ, ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ, ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਬਚਾਉਣ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ, ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ,
ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਇਹ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ ਸੀਐਮ ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੇ ਵੀ ਗੱਲ ਸੁਣ ਲੈਣ। ਪਹਿਲਾਂ ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇੱਕ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ। ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ, ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਤੁਹਾਨੂੰ। ਇੱਕ ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, MP ਬਣਨ ਤੋਂ ਪਹਿਲਾਂ ਜਿਵੇਂ ਲੱਖੇ ਨੇ ਕੰਮ ਕੀਤੇ ਨੇਗੇ, MP ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ। ਇੱਕ ਵੀ ਕੰਮ ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਦਾ, ਹੁਣ ਉਹਦੇ ਕੋਲੇ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲੇ ਹੈ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ, ਅਸੀਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟ ਅੰਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ, ਸਰਕਾਰ ਹੁੰਦੇ। ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਹਾਂ, ਮੈਂ ਕਹਿੰਦਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ MLA ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਇਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ, ਇਹ ਗੱਲ ਜੋ ਕਿ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਉਦੋਂ ਬਾਅਦ 'ਚ ਭੱਜਦਾ ਤਾਂ ਨਹੀਂ, ਉਹ ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਹਾਂ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ। ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ, ਜਿਹੜਾ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕੈਰੀਅਰ ਛੱਡ ਕੇ, ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜੇ ਤੂੰ ਕੈਰੀਅਰ ਦੀ ਗੱਲ ਕਰਦਾ, ਉਦੋਂ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼, CM ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ। ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ, ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ ਤਾਂ? ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੁਸੀਂ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ, ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਉਦੋਂ ਪਹਿਲਾਂ? ਫਿਰ ਦੱਸੀ ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ CM ਦਾ ਰਸਤਾ ਚੁਣਿਆ। ਉਹ ਤਾਂ ਵੀ ਉਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ, ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ, ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ ਤੇ ਜਾ ਕੇ ਉਹ ਕਲਾਕਾਰ ਕੁਝ ਨਹੀਂ ਕਰ ਸਕਦਾ। ਹੁਣ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਜਿਹੜਾ ਕੁਝ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮ੍ਹਾਂ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਤਾਂ ਕੰਮ ਇਹ ਹੁੰਦਾ। ਮੈਂ ਤੁਹਾਨੂੰ ਗੱਲ ਦੱਸਦਾ ਵੀ CM ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ। ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ, ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜ਼ਰੀਏ ਭਗਵੰਤ ਮਾਨ ਦਿਖਾਉਂਦੇ ਰਹੇ, ਜੂ ਨੂੰ ਹਾਜ਼ਰ ਹੈ, ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ, ਉਹਨਾਂ ਦੇ ਲਈ ਪੰਜਾਬ ਦੇ ਲਈ ਕੁਛ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ ਹੁਣ ਫਰਜ਼ ਕਰ। ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ। ਉਹਨਾਂ ਦਾ ਕੀ ਆ, ਮੈਸੇਜ ਦੇਈ ਜਾਵਾਂ, ਮੈਂ ਕਰੀ ਜਾਵਾਂ, ਦੇਖੋ ਜੀ ਪੰਜਾਬ ਐਂ ਬਚ ਸਕਦਾ, ਪੰਜਾਬ ਐਂ ਬਚ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ? ਜੇ ਮੈਂ YouTuber ਆ, ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ, ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ, ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ। ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗਨੂ ਹਾਜ਼ਰ ਹੈ, ਫਾਜ਼ਰ ਹੈ, ਜੋ ਵੀ ਕੁਝ ਬਣਾਇਆ ਉਹਨੇ, ਜੋ ਵੀ ਕੁਝ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇ ਕਿ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜਿਸ ਆ ਪੰਜਾਬ ਦੀ ਗੱਲ ਕੀਤੀ। ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ 'ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ। ਉਹ ਕਿਸੇ ਨੇ ਦਿਖਾਓ ਕਿੰਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ, ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ, ਪਰ
ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ। ਪਰ ਅਸੀਂ ਗੱਲ ਕਰਨ ਦੀ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ੍ਹ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਛ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਆ ਕੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ ਆ, ਸਾਰਾ ਕੁਛ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, ਚੁਣਵੇਂ ਪੱਤਰਕਾਰ, ਜਿਹੜਾ ਚੁਣਵੇਂ ਮੀਡੀਆ, ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ ਜੋ ਕੁਛ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਹਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ, ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਛ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲੈਣਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦਾ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ, ਉਹਦੇ ਪਹਿਲਾਂ ਵੀਡੀਓ ਨਹੀਂ, ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ, ਇਕੱਲਾ ਮੁੱਖ ਮੰਤਰੀ ਨੂੰ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ ਸਭ ਕੁਝ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਝ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ, ਉਹ ਤੁਸੀਂ ਇੱਕ ਗੱਲ 'ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ, ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਛ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਛ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਛ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ, ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ, ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਕੁਛ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ ਤੇ ਕੁਛ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ। ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ 'ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ ਜਿਹੜਾ ਮੌਜੂਦਾ ਮੁੱਖ ਮੰਤਰੀ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ ਜਾਂ ਉਹ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ, ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ।
ਤੁਸੀਂ ਕਿਉਂ ਕਹਿੰਦੇ ਹੋ? ਜਿਸ ਪੰਜਾਬ ਦੇ ਵਿੱਚ ਜੇ ਰਾਜਸਥਾਨ ਦਾ ਸੀਐਮ ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ, ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ? ਅਗਲੀ ਗੱਲ ਆ ਜੋ, ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ ਸੀਐਮ ਅੱਗੇ ਵੀ ਉਹ ਇਸ ਚੀਜ਼ ਤੇ ਚੁੱਪ ਕਿਉਂ ਧਾਰੀ ਆ? ਅਸੀਂ ਕਹਿੰਦੇ ਵੀ ਚਲੋ ਠੀਕ ਆ, ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ? ਅਗਲਾ ਮੇਰਾ ਸਵਾਲ ਇਹ ਆ ਪੰਜਾਬ ਦੇ ਮੁੱਖ ਮੰਤਰੀ ਅੱਗੇ, ਮੈਂ ਪੰਜਾਬ ਦੇ ਨੌਜਵਾਨ ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ, ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ ਸੀਐਮ ਨੂੰ ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਹੈ, ਬਲਕੌਰ ਸਿੰਘ ਨੂੰ, ਠੀਕ ਹੈ ਨਾ ਗੱਲ? ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ ਸੀਐਮ ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ? ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ, ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ, ਉਹ ਰਾਜਸਥਾਨ ਤੋਂ ਕੀਤੇ, ਜੇ ਉੱਥੋਂ ਕੀਤੀ ਆ, ਚੱਕੋ ਪੱਤਰਕਾਰ ਨੂੰ, ਪੱਤਰਕਾਰ ਦਾ ਚੜਾਓ ਘੋਟਾ, ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ? ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ। ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੱਕ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ? ਇਸ ਤੋਂ ਬਾਅਦ ਇਹ ਹੋਇਆ, ਦੇਖੋ ਜੀ, ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਹੇਠੋਂ ਕਢਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲਾਗੂ ਹੋ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਸਾਡੇ ਆਪਦੇ ਨਾਲ ਰਹੋ, ਅਸੀਂ ਉਹਨਾਂ ਦੇ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਕੁ ਸੂਬਾ ਦਿੱਤਾ। ਅੱਜ ਉੱਥੇ ਬੈਠਾ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ, ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ। ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ, ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਉਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ, ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ? ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ। ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ, ਤੇ ਇੱਕ ਵੀ ਗੱਲ ਜਿਹੜੀਆਂ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤਾਂ ਤੁਸੀਂ ਖੜੇ ਦਿਖਾ ਦਿਓ। ਜਿਹੜੀਆਂ ਤੁਹਾਡੀਆਂ ਵੱਡੇ ਥੋੜੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ 'ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ? ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ 'ਤੇ ਭਗਵੰਤ ਮਾਨ ਫਲੈਕਸ ਬੋਰਡਾਂ 'ਤੇ ਖੜਾ, ਹਰ ਇੱਕ ਥਾਂ 'ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ। ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ, ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ। ਉਹ ਆਪਣਾ ਕਿਹੜਾ ਸੀਗਾ, ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ, ਕਿਹੜਾ ਸੀਗਾ, ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ? ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾफ़ੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾਫ਼ੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ, ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਆਉੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ ਸੀਐਮ ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ 'ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ।
ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ, ਜੇ ਕਿਸੇ ਨੇ ਗਲਤੀ ਕੀਤੀ ਆ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ। ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ। ਜਦੋਂ ਮੈਂ ਪੰਜਾਬ ਲਈ ਲੜਨ ਲੱਗਾ ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਦੇਖੋ ਜੀ, ਬਚਾਉਣ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ, ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ ਸੀਐਮ ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੀ ਵੀ ਗੱਲ ਸੁਣ ਲੈਣ। ਪਹਿਲਾਂ ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇੱਕ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ। ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ, ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਤੁਹਾਨੂੰ। ਇੱਕ ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, MP ਬਣਨ ਤੋਂ ਪਹਿਲਾਂ ਜਿਵੇਂ ਲੱਖੇ ਨੇ ਕੰਮ ਕੀਤੇ ਨੇਗੇ, MP ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ। ਇੱਕ ਵੀ ਕੰਮ ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਦਾ, ਹੁਣ ਉਹਦੇ ਕੋਲੇ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲੇ ਹੈ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ, ਅਸੀਂ ਮੈਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟਾਂ ਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ, ਸਰਕਾਰ ਹੁੰਦੇ। ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਹਾਂ, ਮੈਂ ਕਹਿਣਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ MLA ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਉਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ, ਇਹ ਗੱਲ ਜੋ ਕਿ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਉਦੋਂ ਬਾਅਦ 'ਚ ਭੱਜਦਾ ਤਾਂ ਨਹੀਂ, ਉਹ ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਹਾਂ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ। ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ, ਜਿਹੜਾ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ, ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕੈਰੀਅਰ ਛੱਡ ਕੇ, ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜੇ ਤੂੰ ਕੈਰੀਅਰ ਦੀ ਗੱਲ ਕਰਦਾ, ਉਦੋਂ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼ CM ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ। ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ, ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ ਤਾਂ? ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੂੰ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ। ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਉਦੋਂ ਪਹਿਲਾਂ? ਫਿਰ ਦੱਸੀ ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ CM ਦਾ ਰਸਤਾ ਚੁਣਿਆ। ਉਹ ਤਾਂ ਵੀ ਉਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ, ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ, ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ ਤੇ ਜਾ ਕੇ ਉਹ ਕਲਾਕਾਰ ਕੁਝ ਨਹੀਂ ਕਰ ਸਕਦਾ। ਹੁਣ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਜਿਹੜਾ ਕੁਛ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮ੍ਹਾਂ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਤਾਂ ਕੰਮ ਇਹ ਹੁੰਦਾ। ਮੈਂ ਤੁਹਾਨੂੰ ਗੱਲ ਦੱਸਦਾ ਵੀ CM ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ। ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ, ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜ਼ਰੀਏ ਭਗਵੰਤ ਮਾਨ ਦਿਖਾਉਂਦੇ ਰਹੇ, ਜੂ ਨੂੰ ਹਾਜ਼ਰ ਹੈ, ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ, ਉਹਨਾਂ ਦੇ ਲਈ ਪੰਜਾਬ ਦੇ ਲਈ ਕੁਛ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ ਹੁਣ ਫਰਜ਼ ਕਰ। ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ। ਉਹਨਾਂ ਦਾ ਕੀ ਆ, ਮੈਸੇਜ ਦੇਈ ਜਾਵਾਂ, ਮੈਂ ਕਰੀ ਜਾਵਾਂ, ਦੇਖੋ ਜੀ ਪੰਜਾਬ ਐਂ ਬਚ ਸਕਦਾ, ਪੰਜਾਬ ਐਂ ਬਚ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ? ਜੇ ਮੈਂ YouTuber ਆ, ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ, ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ, ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ। ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗਨੂ ਹਾਜ਼ਰ ਹੈ, ਫਾਜ਼ਰ ਹੈ, ਜੋ ਵੀ ਕੁਝ ਬਣਾਇਆ ਉਹਨੇ, ਜੋ ਵੀ ਕੁਝ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇ ਕਿ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜੀ ਅਸੀਂ ਆ ਪੰਜਾਬ ਦੀ ਗੱਲ ਕੀਤੀ। ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ 'ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ। ਉਹ ਕਿਸੇ ਨੇ ਦਿਖਾਓ ਕਿੰਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ। ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ
ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸੂਤਰਾਂ ਦੇ ਹਵਾਲੇ ਤੋਂ। ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ। ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ। ਪਰ ਅਸੀਂ ਗੱਲ ਕਰਨ ਦੀ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ੍ਹ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਜਾ, ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਛ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਆ ਕੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ ਆ, ਸਾਰਾ ਕੁਛ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, ਚੁਣਵੇਂ ਪੱਤਰਕਾਰ, ਜਿਹੜਾ ਚੁਣਵੇਂ ਮੀਡੀਆ, ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ ਜੋ ਕੁਛ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਸ ਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ, ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਛ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲੈਣਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦੇ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ, ਉਹਦੇ ਪਹਿਲਾਂ ਵੀਡੀਓ ਨਹੀਂ, ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ। ਇਕੱਲਾ ਮੁੱਖ ਮੰਤਰੀ ਨੂੰ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ, ਸਭ ਕੁਛ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਛ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ, ਉਹ ਤੁਸੀਂ ਇੱਕ ਗੱਲ 'ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ, ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਛ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਛ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਛ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ। ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ, ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਕੁਛ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ, ਤੇ ਕੁਛ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ। ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ 'ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ,
ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ ਜਿਹੜਾ ਮੌਜੂਦਾ ਮੁੱਖ ਮੰਤਰੀ ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ ਜਾਂ ਉਹ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ, ਤੁਸੀਂ ਕਿਉਂ ਕਹਿੰਦੇ ਹੋ। ਜਿਸ ਪੰਜਾਬ ਦੇ ਵਿੱਚ ਜੇ ਰਾਜਸਥਾਨ ਦਾ CM ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਤਾਂ, ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ। ਅਗਲੀ ਗੱਲ ਆ ਜੋ ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ CM ਅੱਗੇ ਵੀ ਉਹ ਇਸ ਚੀਜ਼ ਤੇ ਚੁੱਪ ਕਿਉਂ ਧਾਰੀ ਆ। ਅਸੀਂ ਕਹਿੰਦੇ ਵੀ ਚਲੋ ਠੀਕ ਆ ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ। ਅਗਲਾ ਮੇਰਾ ਸਵਾਲ ਇਹ ਆ ਪੰਜਾਬ ਦੇ ਮੁੱਖ ਮੰਤਰੀ ਅੱਗੇ, ਮੈਂ ਪੰਜਾਬ ਦੇ ਨੌਜਵਾਨ ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ, ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ CM ਨੂੰ ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਸੀ, ਬਲਕੌਰ ਸਿੰਘ ਨੂੰ, ਠੀਕ ਹੈ ਨਾ ਗੱਲ। ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ CM ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ, ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਉਹ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ ਉਹ ਰਾਜਸਥਾਨ ਤੋਂ ਕੀਤੇ, ਜੇ ਉੱਥੋਂ ਕੀਤੀ ਆ ਚੱਕੋ ਪੱਤਰਕਾਰ ਨੂੰ, ਪੱਤਰਕਾਰ ਦਾ ਚੜਾਓ ਘੋਟਾ, ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ, ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ, ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੱਕ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ, ਇਸ ਤੋਂ ਬਾਅਦ ਇਹ ਹੋਇਆ, ਦੇਖੋ ਜੀ ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਇਹ ਠੁਕਰਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲੱਗ ਹੋ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਸਾਡੇ ਆਪਦੇ ਨਾਲ ਰਹੋ, ਅਸੀਂ ਉਹਨਾਂ ਦੇ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਸੂਬਾ ਦਿੱਤਾ। ਅੱਜ ਉੱਥੇ ਬੈਠਾ ਹੁਣ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ, ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ, ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ। ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ, ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਉਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ। ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ, ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ, ਤੇ ਇੱਕ ਵੀ ਗੱਲ ਜਿਹੜੀਆਂ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤਾਂ ਤੁਸੀਂ ਖੜੇ ਦਿਖਾ ਦਿਓ ਜਿਹੜੀਆਂ ਤੁਹਾਡੀਆਂ ਵੱਡੇ ਤੁਹਾਡੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ 'ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਵਾਲੇ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ, ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ 'ਤੇ ਭਗਵੰਤ ਮਾਨ ਫਲੈਕਸ ਬੋਰਡਾਂ 'ਤੇ ਖੜਾ, ਹਰ ਇੱਕ ਥਾਂ 'ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ ਪਹਿਲਾਂ ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ, ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ। ਉਹ ਆਪਣਾ ਕਿਹੜਾ ਸੀਗਾ, ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ ਕਿਹੜਾ ਸੀਗਾ, ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ, ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾफ़ੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾफ़ੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ,
ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਔੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ ਸੀਐਮ ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ। ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ, ਜੇ ਕਿਸੇ ਨੇ ਗਲਤੀ ਕੀਤੀ ਆ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ। ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ, ਜਦੋਂ ਮੈਂ ਪੰਜਾਬ ਲਈ ਲੜਨ ਲੱਗਾ ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਚੋਣ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ, ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ ਸੀਐਮ ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੇ ਵੀ ਗੱਲ ਸੁਣ ਲੈਣ। ਪਹਿਲਾਂ ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇੱਕ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ। ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ, ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਤੁਹਾਨੂੰ। ਇੱਕ ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, MP ਬਣਨ ਤੋਂ ਪਹਿਲਾਂ ਜਿਵੇਂ ਲੱਖੇ ਨੇ ਕੰਮ ਕੀਤੇ ਨੇਗੇ, MP ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ। ਇੱਕ ਵੀ ਕੰਮ ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ 'ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਦਾ, ਹੁਣ ਉਹਦੇ ਕੋਲੇ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲੇ ਹੈ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ, ਅਸੀਂ ਮੈਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟਾਂ ਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ ਸਰਕਾਰ ਹੁੰਦੇ। ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਹਾਂ, ਮੈਂ ਕਹਿਣਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ MLA ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਉਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ, ਇਹ ਗੱਲ ਜੋ ਕੋਈ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਉਦੋਂ ਬਾਅਦ 'ਚ ਭੱਜਦਾ ਤਾਂ ਨਹੀਂ, ਉਹ ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਹਾਂ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ। ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ, ਜਿਹੜਾ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ, ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕੈਰੀਅਰ ਛੱਡ ਕੇ, ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜੇ ਤੂੰ ਕੈਰੀਅਰ ਦੀ ਗੱਲ ਕਰਦਾ, ਉਦੋਂ ਤੇਰੇ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼ CM ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ। ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ, ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ? ਤਾਂ ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੂੰ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ, ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਤੂੰ ਪਹਿਲਾਂ? ਫਿਰ ਦੱਸੀ ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ CM ਦਾ ਰਸਤਾ ਚੁਣਿਆ। ਉਹ ਤਾਂ ਵੀ ਉਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ, ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ, ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ 'ਤੇ ਜਾ ਕੇ ਉਹ ਕਲਾਕਾਰ ਕੁਝ ਨਹੀਂ ਕਰ ਸਕਦਾ। ਹੁਣ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਜਿਹੜਾ ਕੁਛ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮ੍ਹਾਂ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਤਾਂ ਕੰਮ ਇਹ ਹੁੰਦਾ। ਮੈਂ ਤੁਹਾਨੂੰ ਗੱਲ ਦੱਸਦਾ ਵੀ CM ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ। ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ, ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜ਼ਰੀਏ ਭਗਵੰਤ ਮਾਨ ਦਿਖਾਉਂਦੇ ਰਹੇ, ਜੁਗ ਨੂੰ ਹਾਜ਼ਰ ਹੈ, ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ, ਉਹਨਾਂ ਦੇ ਲਈ ਪੰਜਾਬ ਦੇ ਲਈ ਕੁਛ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ ਹੁਣ ਫਰਜ਼ ਕਰ। ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ। ਉਹਨਾਂ ਦਾ ਕੀ ਆ, ਮੈਸੇਜ ਦੇਈ ਜਾਵਾਂ, ਮੈਂ ਕਰੀ ਜਾਵਾਂ, ਦੇਖੋ ਜੀ ਪੰਜਾਬ ਐਂ ਬਚ ਸਕਦਾ, ਪੰਜਾਬ ਐਂ ਬਚ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ? ਜੇ ਮੈਂ YouTuber ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ, ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ, ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ। ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗਨੂ ਹਾਜ਼ਰ ਹੈ, ਫਾਜ਼ਰ ਹੈ, ਜੋ ਵੀ ਕੁਝ ਬਣਾਇਆ ਉਹਨੇ, ਜੋ ਵੀ ਕੁਝ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇਗੇ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜੀ ਅਸੀਂ ਆਹ ਪੰਜਾਬ ਦੀ ਗੱਲ ਕੀਤੀ। ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ 'ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ।
ਉਹ ਕਿਸੇ ਨੇ ਦਿਖਾਓ ਕਿੰਨਾ ਕਿਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ, ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ, ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ, ਪਰ ਅਸੀਂ ਗੱਲ ਕਰਨ ਦੀ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ੍ਹ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਛ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਆ ਕੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ ਆ, ਸਾਰਾ ਕੁਛ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, 94 ਪੱਤਰਕਾਰ, ਜਿਹੜਾ 94 ਮੀਡੀਆ ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ, ਜੋ ਕੁਛ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਹਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ, ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਛ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲਾਈਨਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦਾ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ, ਉਹਦੇ ਪਹਿਲਾਂ ਵੀਡੀਓ ਨਹੀਂ, ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ, ਇਕੱਲਾ ਮੁੱਖ ਮੰਤਰੀ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ ਸਭ ਕੁਝ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਝ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ, ਉਹ ਤੁਸੀਂ ਇੱਕ ਗੱਲ 'ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਛ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਛ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਛ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ, ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਕਰਿਆ ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ,
ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਕੁਝ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ ਤੇ ਕੁਝ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ, ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ ਜਿਹੜਾ ਮੌਜੂਦਾ ਮੁੱਖ ਮੰਤਰੀ ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ ਜਾਂ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ, ਤੁਸੀਂ ਕਿਉਂ ਕਹਿੰਦੇ ਹੋ। ਜਿਸ ਪੰਜਾਬ ਦੇ ਵਿੱਚ ਜੇ ਰਾਜਸਥਾਨ ਦਾ CM ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ, ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ। ਅਗਲੀ ਗੱਲ ਆ ਜੋ, ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ CM ਅੱਗੇ ਵੀ ਉਹ ਇਸ ਚੀਜ਼ ਤੇ ਚੁੱਪ ਕਿਉਂ ਧਾਰੀ ਆ। ਅਸੀਂ ਕਹਿੰਦੇ ਵੀ ਚਲੋ ਠੀਕ ਆ, ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ। ਅਗਲਾ ਮੇਰਾ ਸਵਾਲ ਇਹ ਆ ਪੰਜਾਬ ਦੇ ਮੁੱਖ ਮੰਤਰੀ ਅੱਗੇ, ਮੈਂ ਪੰਜਾਬ ਦੇ ਨੌਜਵਾਨ ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ, ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ, ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ CM ਨੂੰ ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਸੀ, ਬਲਕੌਰ ਸਿੰਘ ਨੂੰ, ਠੀਕ ਹੈ ਨਾ ਗੱਲ। ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ CM ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ, ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ, ਉਹ ਰਾਜਸਥਾਨ ਤੋਂ ਕੀਤੇ, ਜੇ ਉੱਥੋਂ ਕੀਤੀ ਆ, ਚੱਕੋ ਪੱਤਰਕਾਰ ਨੂੰ, ਪੱਤਰਕਾਰ ਦਾ ਚੜਾਓ ਘੋਟਾ, ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ, ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ। ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੱਕ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ, ਇਸ ਤੋਂ ਬਾਅਦ ਇਹ ਹੋਇਆ, ਦੇਖੋ ਜੀ, ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਇਹ ਠੁਕਰਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲੱਗ ਹੋ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਸਾਡੇ ਆਪਦੇ ਨਾਲ ਰਹੋ, ਅਸੀਂ ਉਹਨਾਂ ਦੇ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਸੂਬਾ ਦਿੱਤਾ। ਅੱਜ ਉੱਥੇ ਬੈਠਾ ਹੁਣ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ, ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ, ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ, ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਇਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ, ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ। ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ, ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ। ਤੇ ਇੱਕ ਵੀ ਗੱਲ ਜਿਹੜੀ ਹੈ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤੇ ਤੁਸੀਂ ਖੜੇ ਦਿਖਾ ਦਿਓ, ਜਿਹੜੀਆਂ ਤੁਹਾਡੀਆਂ ਵੱਡੇ ਥੋੜ੍ਹੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਵਾਲੇ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ, ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ ਤੇ ਭਗਵੰਤ ਮਾਨ ਫਲੈਕਸ ਬੋਰਡਾਂ 'ਤੇ ਖੜਾ, ਹਰ ਇੱਕ ਥਾਂ 'ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ। ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ, ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ। ਉਹ ਆਪਣਾ ਕਿਹੜਾ ਸੀਗਾ, ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ, ਕਿਹੜਾ ਸੀਗਾ, ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ? ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾफ़ੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ
ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾਫੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ, ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਆਉੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ ਸੀਐਮ ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ। ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ ਜੇ ਕਿਸੇ ਨੇ ਗਲਤੀ ਕੀਤੀ ਆ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ, ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ, ਜਦੋਂ ਮੈਂ ਪੰਜਾਬ ਲਈ ਲੜਨ ਲੱਗਿਆ ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਚੋਣ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ, ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ ਸੀਐਮ ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੇ ਵੀ ਗੱਲ ਸੁਣ ਲੈਣ। ਪਹਿਲਾਂ ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇੱਕ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ। ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ, ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਤੁਹਾਨੂੰ। ਇੱਕ ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, ਐਮਪੀ ਬਣਨ ਤੋਂ ਪਹਿਲਾਂ ਜਿਵੇਂ ਲੱਖੇ ਨੇ ਕੰਮ ਕੀਤੇ ਨੇਗੇ, ਐਮਪੀ ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ, ਇੱਕ ਵੀ ਕੰਮ। ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ 'ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਦਾ, ਹੁਣ ਉਹਦੇ ਕੋਲੇ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲੇ ਹੈ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ, ਅਸੀਂ ਮੈਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟਾਂ ਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ, ਸਰਕਾਰ ਹੁੰਦੇ। ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਹਾਂ, ਮੈਂ ਕਹਿਣਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ ਐਮਐਲਏ ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਇਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ, ਇਹ ਗੱਲ ਜੋ ਕਿ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਇਸ ਤੋਂ ਬਾਅਦ 'ਚ ਭੱਜਦਾ ਤਾਂ ਨਹੀਂ, ਉਹ ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਹਾਂ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ। ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ, ਜਿਹੜਾ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕਰੀਅਰ ਛੱਡ ਕੇ, ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜੇ ਤੂੰ ਕੈਰੀਅਰ ਦੀ ਗੱਲ ਕਰਦਾ, ਉਦੋਂ ਤੇਰੇ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼ ਸੀਐਮ ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ। ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ, ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ ਤਾਂ? ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੁਸੀਂ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ, ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਉਦੋਂ ਪਹਿਲਾਂ? ਫਿਰ ਦੱਸੀ ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ ਸੀਐਮ ਦਾ ਰਸਤਾ ਚੁਣਿਆ। ਉਹ ਤਾਂ ਵੀ ਇਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ, ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ 'ਤੇ ਜਾ ਕੇ ਉਹ ਕਲਾਕਾਰ ਕੁਝ ਨਹੀਂ ਕਰ ਸਕਦਾ। ਹੁਣ ਜਿਹੜੇ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਜਿਹੜਾ ਕੁਛ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮ੍ਹਾਂ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਤਾਂ ਕੰਮ ਇਹ ਹੁੰਦਾ। ਮੈਂ ਤੁਹਾਨੂੰ ਗੱਲ ਦੱਸਦਾ ਵੀ ਸੀਐਮ ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ, ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ, ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜ਼ਰੀਏ ਭਗਵੰਤ ਮਾਨ ਦਿਖਾਉਂਦੇ ਰਹੇ, ਜੁਗ ਨੂੰ ਹਾਜ਼ਰ ਹੈ, ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ, ਉਹਨਾਂ ਦੇ ਲਈ ਪੰਜਾਬ ਦੇ ਲਈ ਕੁਛ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ, ਹੁਣ ਫਰਜ਼ ਕਰ, ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ। ਉਹਨਾਂ ਦਾ ਕੀ ਆ, ਮੈਸੇਜ ਦੇਈ ਜਾਵਾਂ, ਮੈਂ ਕਰੀ ਜਾਵਾਂ, ਦੇਖੋ ਜੀ ਪੰਜਾਬ ਐਂ ਬਚ ਸਕਦਾ, ਪੰਜਾਬ ਐਂ ਬਚ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ? ਜੇ ਮੈਂ ਯੂਟਿਊਬਰ ਹਾਂ, ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ, ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ, ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ। ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗਨੂ ਹਾਜ਼ਰ ਹੈ, ਫਾਜ਼ਰ ਹੈ, ਜੋ ਵੀ ਕੁਛ ਬਣਾਇਆ ਉਹਨੇ, ਜੋ ਵੀ ਕੁਛ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ।
ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇਗੇ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜਿਵੇਂ ਆ ਪੰਜਾਬ ਦੀ ਗੱਲ ਕੀਤੀ, ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ। ਉਹ ਕਿਸੇ ਨੇ ਦਿਖਾਓ ਕਿੰਨੇ ਕਿਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ, ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਨਾ ਇੰਡੋਜ਼ ਟੀਵੀ ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ। ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ, ਪਰ ਅਸੀਂ ਗੱਲ ਕਰਨ ਦੀ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ੍ਹ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਛ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਆ ਕੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ, ਆ ਸਾਰਾ ਕੁਛ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, ਚੁਣਵੇਂ ਪੱਤਰਕਾਰ, ਜਿਹੜਾ ਚੁਣਵੇਂ ਮੀਡੀਆ, ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ ਜੋ ਕੁਛ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਹਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ, ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਛ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲੈਣਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦਾ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ, ਉਹਦੇ ਪਹਿਲਾਂ ਵੀਡੀਓ ਨਹੀਂ, ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ, ਇਕੱਲਾ ਮੁੱਖ ਮੰਤਰੀ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ ਸਭ ਕੁਝ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਝ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ, ਉਹ ਤੁਸੀਂ ਇੱਕ ਗੱਲ 'ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ, ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਛ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਛ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਛ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ।
ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ, ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ, ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਕੁਛ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ ਤੇ ਕੁਛ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ, ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ ਜਿਹੜਾ ਮੌਜੂਦਾ ਮੁੱਖ ਮੰਤਰੀ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ ਜਾਂ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ, ਤੁਸੀਂ ਕਿਉਂ ਕਹਿੰਦੇ ਹੋ। ਜਿਸ ਪੰਜਾਬ ਦੇ ਵਿੱਚ ਜੇ ਰਾਜਸਥਾਨ ਦਾ CM ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ, ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ। ਅਗਲੀ ਗੱਲ ਆ ਜੋ, ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ CM ਅੱਗੇ ਵੀ ਉਹ ਇਸ ਚੀਜ਼ ਤੇ ਚੁੱਪ ਕਿਉਂ ਧਾਰੀ ਆ। ਅਸੀਂ ਕਹਿੰਦੇ ਵੀ ਚਲੋ ਠੀਕ ਆ, ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ। ਅਗਲਾ ਮੇਰਾ ਸਵਾਲ ਇਹ ਆ, ਪੰਜਾਬ ਦੇ ਮੁੱਖ ਮੰਤਰੀ ਅੱਗੇ, ਮੈਂ ਪੰਜਾਬ ਦੇ ਨੌਜਵਾਨ ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ, ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ, ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ CM ਨੂੰ ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਸੀ, ਬਲਕੌਰ ਸਿੰਘ ਨੂੰ, ਠੀਕ ਆ ਨਾ ਗੱਲ। ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ CM ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ, ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ, ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ, ਉਹ ਰਾਜਸਥਾਨ ਤੋਂ ਕੀਤੇ, ਜੇ ਉੱਥੋਂ ਕੀਤੀ ਆ, ਚੱਕੋ ਪੱਤਰਕਾਰ ਨੂੰ, ਪੱਤਰਕਾਰ ਦਾ ਚੜਾਓ ਘੋਟਾ, ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ, ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ, ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੱਕ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ, ਇਸ ਤੋਂ ਬਾਅਦ ਇਹ ਹੋਇਆ, ਦੇਖੋ ਜੀ, ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਇਹ ਠੁਕਰਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲਾਗੂ ਹੋ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਸਾਡੇ ਆਪਦੇ ਨਾਲ ਰਹੋ, ਅਸੀਂ ਉਹਨਾਂ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਕੁ ਸੂਬਾ ਦਿੱਤਾ। ਅੱਜ ਉੱਥੇ ਬੈਠਾ ਹੁਣ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ, ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ, ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ। ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ, ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਉਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ, ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ। ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ, ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ, ਤੇ ਇੱਕ ਵੀ ਗੱਲ ਜਿਹੜੀਆਂ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤੇ ਤੁਸੀਂ ਖੜੇ ਦਿਖਾ ਦਿਓ, ਜਿਹੜੀਆਂ ਤੁਹਾਡੀਆਂ ਵੱਡੇ ਥੋੜ੍ਹੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ, ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ ਤੇ ਭਗਵੰਤ ਮਾਨ ਫਲੈਕਸ ਬੋਰਡਾਂ 'ਤੇ ਖੜਾ, ਹਰ ਇੱਕ ਥਾਂ 'ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ, ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ, ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ,
ਉਹ ਆਪਣਾ ਕਿਹੜਾ ਸੀਗਾ ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ ਕਿਹੜਾ ਸੀਗਾ ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ? ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾਫੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾਫੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ, ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਆਉੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ ਸੀਐਮ ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ। ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ ਜੇ ਕਿਸੇ ਨੇ ਗਲਤੀ ਕੀਤੀ ਆ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ। ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ, ਜਦੋਂ ਮੈਂ ਪੰਜਾਬ ਲਈ ਲੜਨ ਲੱਗਿਆ ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਚੋਣ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ, ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ ਸੀਐਮ ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੇ ਵੀ ਗੱਲ ਸੁਣ ਲੈਣ। ਪਹਿਲਾਂ ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇੱਕ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ। ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ, ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਤੁਹਾਨੂੰ। ਇੱਕ ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, ਐਮਪੀ ਬਣਨ ਤੋਂ ਪਹਿਲਾਂ ਜਿਵੇਂ ਲੱਖੇ ਨੇ ਕੰਮ ਕੀਤੇ ਨੇਗੇ, ਐਮਪੀ ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ। ਇੱਕ ਵੀ ਕੰਮ ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ 'ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਦਾ, ਹੁਣ ਉਹਦੇ ਕੋਲੇ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲੇ ਹੈ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ, ਅਸੀਂ ਮੈਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟਾਂ ਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ, ਸਰਕਾਰ ਹੁੰਦੇ। ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਹਾਂ, ਮੈਂ ਕਹਿਣਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ ਐਮਐਲਏ ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਇਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ, ਇਹ ਗੱਲ ਜੋ ਕਿ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਉਦੋਂ ਬਾਅਦ 'ਚ ਭੱਜਦਾ ਤਾਂ ਨਹੀਂ, ਉਹ ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਹਾਂ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ। ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ, ਜਿਹੜਾ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕੈਰੀਅਰ ਛੱਡ ਕੇ, ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜੇ ਤੂੰ ਕੈਰੀਅਰ ਦੀ ਗੱਲ ਕਰਦਾ, ਉਦੋਂ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼, ਸੀਐਮ ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ। ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ, ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ ਤਾਂ? ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੁਸੀਂ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ, ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਉਦੋਂ ਪਹਿਲਾਂ? ਫਿਰ ਦੱਸੀ ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ ਸੀਐਮ ਦਾ ਰਸਤਾ ਚੁਣਿਆ। ਉਹ ਤਾਂ ਵੀ ਉਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ, ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ, ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ 'ਤੇ ਜਾ ਕੇ ਉਹ ਕਲਾਕਾਰ ਕੁਝ ਨਹੀਂ ਕਰ ਸਕਦਾ। ਹੁਣ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਜਿਹੜਾ ਕੁਛ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮ੍ਹਾਂ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਤਾਂ ਕੰਮ ਇਹ ਹੁੰਦਾ। ਮੈਂ ਤੁਹਾਨੂੰ ਗੱਲ ਦੱਸਦਾ ਵੀ ਸੀਐਮ ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ। ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ,
ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜਰੀਏ ਭਗਵੰਤ ਮਾਨ ਦਿਖਾਉਂਦੇ ਰਹੇ ਜੁਗ ਨੂੰ ਹਾਜ਼ਰ ਹੈ ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ ਉਹਨਾਂ ਦੇ ਲਈ ਪੰਜਾਬ ਦੇ ਲਈ ਕੁਝ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ ਹੁਣ ਫਰਜ਼ ਕਰ, ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ, ਉਹਨਾਂ ਦਾ ਕੀ ਮੈਸੇਜ ਦੇਈ ਜਾਵਾਂ ਮੈਂ ਕਰੀ ਜਾਵਾਂ, ਦੇਖੋ ਜੀ ਪੰਜਾਬ ਐਂ ਬਚ ਸਕਦਾ, ਪੰਜਾਬ ਐਂ ਬਚ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ। ਜੇ ਮੈਂ ਯੂਟਿਊਬਰ ਹਾਂ, ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ, ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ। ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗਨੂ ਹਾਜ਼ਰ ਹੈ ਫਾਜ਼ਰ ਹੈ ਜੋ ਵੀ ਕੁਝ ਬਣਾਇਆ ਉਹਨੇ, ਜੋ ਵੀ ਕੁਝ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇ ਕਿ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜਿਸ ਆ ਪੰਜਾਬ ਦੀ ਗੱਲ ਕੀਤੀ। ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ 'ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ। ਉਹ ਕਿਸੇ ਨੇ ਦਿਖਾਓ ਕਿੰਨੇ ਕਿਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ, ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ। ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ, ਪਰ ਅਸੀਂ ਗੱਲ ਕਰਨ ਦੀ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ੍ਹ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਝ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਆ ਕੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ ਆ, ਸਾਰਾ ਕੁਝ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, ਚੁਣਵੇਂ ਪੱਤਰਕਾਰ ਜਿਹੜਾ ਚੁਣਵੇਂ ਮੀਡੀਆ, ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ ਜੋ ਕੁਝ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਹਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਝ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲੈਣਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦਾ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ, ਉਹਦੇ ਪਹਿਲਾਂ ਵੀਡੀਓ ਨਹੀਂ, ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ, ਇਕੱਲਾ ਮੁੱਖ ਮੰਤਰੀ ਨੂੰ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ ਸਭ ਕੁਝ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਝ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ, ਉਹ ਤੁਸੀਂ ਇੱਕ ਗੱਲ 'ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ
ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ, ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਝ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਝ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਝ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ, ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ। ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ, ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਕੁਝ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ ਤੇ ਕੁਝ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ, ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ, ਜਿਹੜਾ ਮੌਜੂਦਾ ਮੁੱਖ ਮੰਤਰੀ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ ਜਾਂ ਉਹ ਨੌਜਵਾਨਾਂ ਜਿਨ੍ਹਾਂ ਨੇ NSA ਲਾਇਆ, ਜਾ ਕੇ ਅਮਿਤ ਸ਼ਾਹ ਨਾਲ ਬਹਿ ਗਿਆ, ਇੱਕ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਦੇ ਬਿਆਨ ਨਹੀਂ ਆਇਆ ਵੀ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਕਿਉਂ ਗੱਲ ਕਰਦੇ ਹੋ। ਤੁਸੀਂ ਕਿਉਂ ਕਹਿੰਦੇ ਹੋ? ਜਿਸ ਪੰਜਾਬ ਦੇ ਵਿੱਚ ਜੇ ਰਾਜਸਥਾਨ ਦਾ CM ਇਹ ਗੱਲ ਕਹਿੰਦਾ ਵੀ ਹਿੰਦੂ ਰਾਸ਼ਟਰਵਾਦ, ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ ਵੀ ਜੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ, ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਿਉਂ ਨਹੀਂ ਕਰਦਾ? ਅਗਲੀ ਗੱਲ ਆ ਜੋ, ਇੱਕ ਤਾਂ ਮੇਰਾ ਸਵਾਲ ਇਹ ਆ ਸਾਡਾ ਪੰਜਾਬ ਦੇ CM ਅੱਗੇ ਵੀ ਉਹ ਇਸ ਚੀਜ਼ 'ਤੇ ਚੁੱਪ ਕਿਉਂ ਧਾਰੀ ਆ? ਅਸੀਂ ਕਹਿੰਦੇ ਵੀ ਚਲੋ ਠੀਕ ਆ, ਤੁਸੀਂ ਨਾ ਭਾਰਤ ਨੂੰ ਤੋੜੋ, ਭਾਰਤ ਨੂੰ ਇਕੱਠਾ ਰੱਖੋ, ਪਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦਾ? ਅਗਲਾ ਮੇਰਾ ਸਵਾਲ ਇਹ ਆ ਪੰਜਾਬ ਦੇ ਮੁੱਖ ਮੰਤਰੀ ਅੱਗੇ। ਮੈਂ ਪੰਜਾਬ ਦੇ ਨੌਜਵਾਨ, ਸਭ ਤੋਂ ਵੱਡਾ ਜਿਹੜਾ ਅੱਜ ਤੱਕ ਪੰਜਾਬ ਦੇ ਪੁੱਤ ਦਾ ਖਿਤਾਬ ਮਿਲਿਆ, ਸਿੱਧੂ ਮੂਸੇਵਾਲਾ, ਮੈਂ ਉਹਦੇ ਨਾਲ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ। ਮੈਨੂੰ ਉਸ ਬੰਦੇ ਦੀ ਮੈਨੂੰ ਦੇਣ ਆ। ਅੱਜ ਉਸ ਦੇ ਇਨਸਾਫ ਲਈ ਮੈਂ ਗੱਲ ਕਰਦਾ। ਉਹਨਾਂ ਦੇ ਮਾਂ-ਬਾਪ, ਸਭ ਤੋਂ ਪਹਿਲਾਂ ਤਾਂ ਕਹਿਣਾ ਵੀ ਡਿਬੇਟ ਦੇ ਵਿੱਚ ਪੰਜਾਬ ਦੇ CM ਨੂੰ, ਉਹਨਾਂ ਦੇ ਪਿਤਾ ਨੂੰ ਸੱਦਣਾ ਚਾਹੀਦਾ ਹੈ, ਬਲਕੌਰ ਸਿੰਘ ਨੂੰ, ਠੀਕ ਆ ਨਾ ਗੱਲ। ਚਲੋ ਉਹਨੂੰ ਨਹੀਂ ਬੁਲਾਇਆ, ਪਰ ਮੇਰਾ ਸਵਾਲ ਆ CM ਅੱਗੇ, ਪੰਜਾਬ ਦਾ ਪੁੱਤ ਚਲਾ ਗਿਆ, ਸਾਰੇ ਲੋਕ ਪੰਜਾਬ ਦੇ ਪਿੱਟੀ ਜਾਂਦੇ ਨੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਤੁਸੀਂ ਕੀ ਕਰਿਆ? ਗੈਂਗਸਟਰ ਨੇ ਜਿਹਨੂੰ ਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੁਸੀਂ ਉਹਦੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਰਵਾ ਕੇ ਤੁਸੀਂ ਅੱਜ ਤੱਕ ਉਸ ਤੇ ਇਹ ਨਹੀਂ ਦੱਸਿਆ ਵੀ ਅਸੀਂ ਕਿਉਂ ਕਰਵਾਈ ਆ ਜਾਂ ਕਿਸ ਪਰਪਸ ਨੂੰ ਕਰਾਈ ਆ। ਕਿਉਂਕਿ ਤੁਸੀਂ ਉਸ ਬੰਦੇ ਦੀ ਪਹਿਲਾਂ ਤਾਂ ਬੰਦੇ ਨੂੰ ਉਹਨੂੰ ਮਰਵਾ ਕੇ ਉਸ ਬੰਦੇ ਦੀ ਛਵੀ ਖਰਾਬ ਕਰਨਾ ਚਾਹੁੰਦੇ ਸੀ ਕਿ ਵੀ ਆਹ ਦੇਖੋ, ਉਸ ਗੈਂਗਸਟਰ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੱਤਰਕਾਰ ਨੂੰ ਸਵਾਲ ਨਹੀਂ ਪੁੱਛਿਆ ਗਿਆ ਤੁਸੀਂ ਇੰਟਰਵਿਊ ਕਿੰਨੀ ਤਰੀਕ ਨੂੰ ਕੀਤੀ ਹੈ, ਕਦੋਂ ਕੀਤੀ ਆ, ਕਿਸ ਵੇਲੇ ਕੀਤੀ ਆ। ਇਹ ਤਾਂ ਸਾਫ਼ ਜਿਹੜਾ ਗੱਲਾਂ ਤੋਂ ਭੱਜਦੇ ਨੇਗੇ। ਪੰਜਾਬ ਦਾ ਜਿਹੜਾ ਪ੍ਰਸ਼ਾਸਨ ਦਾ ਬਿਆਨ ਸੀਗਾ ਜਾਂ ਸਰਕਾਰ ਦਾ ਬਿਆਨ ਸੀ, ਉਹ ਰਾਜਸਥਾਨ ਤੋਂ ਕੀਤੇ, ਜੇ ਉੱਥੋਂ ਕੀਤੀ ਆ, ਚੱਕੋ ਪੱਤਰਕਾਰ ਨੂੰ, ਪੱਤਰਕਾਰ ਦਾ ਚੜਾਓ ਘੋਟਾ, ਪੱਤਰਕਾਰ ਮਿੰਟ 'ਚ ਦੱਸ ਦੂ ਵੀ ਇੰਨੀ ਤਰੀਕ ਨੂੰ ਕੀਤੀ ਆ, ਇੰਨੀ ਤਰੀਕ ਨੂੰ ਇੰਟਰਵਿਊ ਕੀਤੀ ਆ, ਪੱਤਰਕਾਰ ਮਿੰਟ 'ਚ ਦੱਸ ਦੂ, ਪਤਾ ਲੱਗ ਜੂਗਾ ਵੀ ਰਾਜਸਥਾਨ ਸੀਗਾ ਪੰਜਾਬ ਸੀਗਾ ਗੈਂਗਸਟਰ। ਕੀ ਲੱਗਦਾ ਜਿਹੜਾ 1 ਨਵੰਬਰ ਦਾ ਇਤਿਹਾਸ ਆ ਉਸ ਨੂੰ ਵੀ ਤੋੜਿਆ ਮਰੋੜਿਆ ਜਾ ਰਿਹਾ? ਕਿਉਂਕਿ 1 ਨਵੰਬਰ ਨੂੰ ਪੰਜਾਬ ਵੰਡਿਆ ਗਿਆ 1966 ਦੀ ਗੱਲ। ਪੰਜਾਬ ਕਿੱਡਾ ਵੱਡਾ ਸੂਬਾ ਸੀਗਾ। ਪਹਿਲਾਂ ਦੱਸੀਏ ਵੀ ਪੰਜਾਬ ਇੱਕ ਦੇਸ਼ ਰਿਹਾ, ਪੰਜਾਬ ਦਾ ਕਾਬਲ ਕੰਧਾਂ ਤੱਕ ਰਾਜ ਸੀਗਾ। ਇਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਕੀ ਹੋਇਆ? ਇਸ ਤੋਂ ਬਾਅਦ ਇਹ ਹੋਇਆ, ਦੇਖੋ ਜੀ, ਸਭ ਤੋਂ ਵੱਧ ਖੂਨ ਇਸ ਭਾਰਤ ਨੂੰ ਜਿਹੜਾ ਕਿ ਬਚਾਉਣ ਦੇ ਲਈ, ਇਸ ਭਾਰਤ ਨੂੰ ਜਦੋਂ ਅੰਗਰੇਜ਼ਾਂ ਤੋਂ ਜਾਂ ਮੁਗਲਾਂ ਹੇਠੋਂ ਕਢਾਉਣ ਦੇ ਲਈ ਸਿੱਖਾਂ ਨੇ ਖੂਨ ਸਭ ਤੋਂ ਵੱਧ ਡੋਲਿਆ। ਪਰ ਇਸ ਤੋਂ ਬਾਅਦ ਪਾਕਿਸਤਾਨ ਲਾਗੂ ਹੋ ਗਿਆ ਤਾਂ ਸਾਨੂੰ ਕਹਿੰਦੇ ਤੁਸੀਂ ਸਾਡੇ ਆਪਦੇ ਨਾਲ ਰਹੋ, ਅਸੀਂ ਉਹਨਾਂ ਦੇ ਨਾਲ ਰਹੇ। ਪਰ ਇਸ ਤੋਂ ਬਾਅਦ 66 ਦੇ ਵਿੱਚ ਸਾਡਾ ਆ ਕੱਟ ਕੇ ਸੂਬਾ ਸਾਨੂੰ ਛੋਟਾ ਜਿਹਾ ਸੂਬਾ ਦਿੱਤਾ, ਐਡਾ ਕੁ ਸੂਬਾ ਦਿੱਤਾ। ਅੱਜ ਉੱਥੇ ਬੈਠਾ ਥਾਪੀਆਂ ਮਾਰੀ ਜਾਂਦਾ। ਕੋਈ ਵੀ ਇੱਕ ਗੱਲ ਧਿਆਨ ਨਾਲ ਗੱਲ ਸੁਣ ਲਓ, ਕੱਲੀ ਅੱਜ ਭਗਵੰਤ ਮਾਨ ਦੀ ਗੱਲ ਨਹੀਂ ਹੈਗੀ। ਗੱਲ ਸਿਰਫ ਇਸ ਦੀ ਹੈ ਵੀ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਹੜਾ ਵੀ ਪੰਜਾਬ ਦਾ ਅੱਜ ਤੱਕ ਕੋਈ MLA ਜਾਂ ਕੋਈ ਮਿਨਿਸਟਰ ਬਣਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਸਿਰਫ ਬਸ ਇੱਕੋ ਹੀ ਗੱਲਾਂ ਕੀਤੀਆਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ। ਜਾ ਕੇ ਸਾਰੇ ਦਿੱਲੀ ਅੱਗੇ ਕੋਡੇ ਹੁੰਦੇ ਰਹੇ ਨੇ। ਜਿਵੇਂ ਮੰਡੀ ਦੇ ਵਿੱਚ ਅਸੀਂ ਜਾ ਕੇ ਕਿਸਾਨ ਸਬਜ਼ੀ ਵੇਚ ਕੇ ਆਉਂਦਾ ਨਾ, ਉੱਥੇ ਦਿੱਲੀ ਮੰਡੀ ਦੇ ਵਿੱਚ ਜਾ ਕੇ ਸਾਡੇ ਪੰਜਾਬ ਨੂੰ ਉਹਨਾਂ ਨੇ ਸਾਰਿਆਂ ਨੇ ਐਂ ਵੇਚਿਆ। ਹੁਣ ਉਹ ਚੱਲੇ ਹੋਏ ਕਾਰਤੂਸ ਜਿਨ੍ਹਾਂ ਨਾਲ ਇਹ ਕਹਿੰਦਾ ਮੈਂ ਡਿਬੇਟ ਕਰਨੀ ਆ, ਪ੍ਰਤਾਪ ਬਾਜਵਾ ਨਾਲ ਡਿਬੇਟ ਕਰਨੀ ਆ, ਸੁਖਬੀਰ ਬਾਦਲ ਨਾਲ ਡਿਬੇਟ ਕਰਨੀ ਆ, ਰਾਜਾ ਵੜਿੰਗ ਨਾਲ ਡਿਬੇਟ ਕਰਨੀ ਆ, ਜਾਂ ਆਪਣਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨਾਲ ਡਿਬੇਟ ਕਰਨੀ ਆ, ਉਹ ਜਾਂ ਕਿਸੇ ਨਾਲ ਵੀ ਜਿਹੜੀ ਗੱਲ ਕਰਦਾ, ਉਹ ਚੱਲੇ ਹੋਏ ਕਾਰਤੂਸ ਤੇਰੇ ਕਿਹੜੀ ਗੱਲ ਦਾ ਜਵਾਬ ਦੇਣਗੇ? ਉਹਨਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ। ਤੈਨੂੰ 2 ਸਾਲ ਹੋ ਗਏ ਪੰਜਾਬ ਨੂੰ ਲੁੱਟਦੇ ਨੂੰ। ਤੇ ਇੱਕ ਵੀ ਗੱਲ ਜਿਹੜੀ ਹੈ ਕਿ ਪਹਿਲਾਂ ਗੱਲਾਂ ਤੁਸੀਂ ਕੀਤੀਆਂ ਨੇ, ਇੱਕ ਵੀ ਗੱਲ ਤਾਂ ਤੁਸੀਂ ਖੜੇ ਦਿਖਾ ਦਿਓ
ਜਿਹੜੀਆਂ ਤੁਹਾਡੀਆਂ ਵੱਡੇ ਤੁਹਾਡੇ ਦਾਅਵੇ ਸੀਗੇ, ਵਾਅਦੇ ਸੀ, ਇੱਕ ਵੀ ਗੱਲ ਤੇ ਖੜੇ ਦਿਖਾ ਦਿਓ। ਤੁਸੀਂ ਗੱਲਾਂ ਕਰਦੇ ਸੀਗੇ ਵੀ ਇਹ ਐਵੇਂ ਕਰਦੇ ਨੇ, ਪਹਿਲਾਂ ਵਾਲੇ ਐਵੇਂ ਕਰਦੇ ਨੇ, ਤੁਸੀਂ ਉਹਨਾਂ ਤੋਂ ਵੀ ਉੱਪਰ ਲੰਘ ਚੱਲੇ ਹੋ। ਤੁਸੀਂ ਕਿਹਦੀ ਗੱਲ ਕਰੋ? ਅੱਜ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਵਗ ਜਾਓ, ਹਰ ਇੱਕ ਥਾਂ ਤੇ ਭਗਵੰਤ ਮਾਨ ਫਲੈਕਸ ਬੋਰਡਾਂ 'ਤੇ ਖੜਾ, ਹਰ ਇੱਕ ਥਾਂ ਤੇ ਸਾਰਾ ਕੁਝ ਹੋ ਜਾਂਦਾ। ਉਹਨਾਂ ਨੇ ਤੁਹਾਡੇ ਕੋਲੇ ਤੁਸੀਂ 2 ਸਾਲਾਂ ਦੇ ਵਿੱਚ ਉਹ ਕੰਮ ਕਰਤਾ ਜਿਹੜਾ ਉਹਨਾਂ ਨੇ 70 ਸਾਲਾਂ 'ਚ ਕੀਤਾ। ਆਖਰ ਦੇ ਵਿੱਚ ਇੱਕ ਸਵਾਲ ਹੋਰ ਕਰਾਂਗਾ, ਰਾਜੇ ਵੜਿੰਗ ਦੀ ਗੱਲ ਕੀਤੀ। ਮੇਰੀ ਗੱਲ ਪੂਰੀ ਹੋ ਲੈਣ ਦੇ। ਅਸੀਂ ਕਹਿੰਦੇ ਆ, ਅਸੀਂ ਜਿਹੜੇ ਵੀ ਨੌਜਵਾਨ ਜਾਂ ਜਿਹੜੇ ਵੀ ਕਿਸਾਨ ਆਗੂ ਜਾਂ ਲੱਖਾ ਬਾਈ ਸਵਾਲ ਮੰਗਦਾ, ਲੱਖੇ ਬਾਈ ਨੂੰ ਨਾ ਇੱਕ ਡਿਬੇਟ ਦੇ ਵਿੱਚ ਇੱਕ ਸਾਫ਼ ਗੱਲ ਕਹੀ ਸੀਗੀ, ਇੱਕ ਚੀਜ਼ ਦਾ ਬਾਈ ਤੇ ਵੱਧ ਇਲਜ਼ਾਮ ਲੱਗਦਾ ਵੀ ਤੂੰ ਗੈਂਗਸਟਰ ਆ। ਉਹ ਆਪਣਾ ਕਿਹੜਾ ਸੀਗਾ, ਉਹ ਚੱਲ ਰਿਹਾ ਸੀਗਾ ਅਕਾਲੀ ਦਲ ਦਾ, ਕਿਹੜਾ ਸੀਗਾ, ਬਿਰਸਾ ਸਿੰਘ ਬਟੋਹਾ। ਲੱਖੇ ਨੇ ਸਾਫ਼ ਗੱਲ ਕਹੀ ਡਿਬੇਟ ਦੇ ਵਿੱਚ ਵੀ ਹਾਂ ਮੈਂ ਗੈਂਗਸਟਰ ਰਿਹਾ, ਪਰ ਗੈਂਗਸਟਰ ਤਾਂ ਰਿਹਾ ਵੀ ਮੈਨੂੰ ਬਣਾਉਣ ਵਾਲੇ ਕੌਣ ਸੀਗੇ? ਬਣਾਉਣ ਵਾਲੇ ਤੁਹਾਡਾ ਸਿਕੰਦਰ ਸਿੰਘ ਮਲੂਕਾ ਸੀਗਾ। ਅਸੀਂ ਨੌਜਵਾਨ ਸੀ, ਛੋਟੀ ਉਮਰਾਂ ਦੇ ਨੌਜਵਾਨ ਸੀ। ਮੈਂ ਬਿਲਕੁਲ ਗੱਲ ਇਸ ਤੋਂ ਨਹੀਂ ਭੱਜਦਾ, ਮੈਂ ਮਾਫੀ ਮੰਗਦਾ। ਲੱਖੇ ਬਾਈ ਦਾ ਇਹ ਗੱਲ ਕਹਿਣਾ ਵੀ ਮੈਂ ਗੈਂਗਸਟਰ ਰਿਹਾ, ਤੇ ਉਹਨੇ ਸਾਫ਼ ਇਹ ਗੱਲ ਕਹਿਤੀ। ਅਗਲੀ ਗੱਲ ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ, ਜਿਵੇਂ ਕਿ ਲੱਖੇ ਬਾਈ ਨੇ ਉਦੋਂ ਗੱਲ ਕਹੀ ਆਪਣਾ ਪੀਜੂ ਯੂਨੀਵਰਸਿਟੀ ਦੇ ਵਿੱਚ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਤੋਂ ਜੋ ਤੁਸੀਂ ਧੱਕੇ ਕੀਤੇ, ਜੋ ਪੰਜਾਬ ਦੇ ਨਾਲ ਤੁਸੀਂ ਵੇਚਿਆ ਲੁੱਟਿਆ, ਪਹਿਲਾਂ ਤੁਸੀਂ ਉਹਨਾਂ ਗੱਲਾਂ ਦੀ ਸਾਰਿਆਂ ਦੀ ਮਾਫੀ ਮੰਗੋ। ਉਦੋਂ ਇਹ ਗੱਲ ਮਜੀਠੀਆ ਵਰਗਿਆਂ ਨੂੰ ਨਹੀਂ ਆਉੜੀ, ਇਹ ਗੱਲ ਉੱਥੇ ਸਾਰੇ ਕਾਂਗਰਸ ਦੇ ਬੈਠੇ ਚੰਨੀ ਨੂੰ ਨਹੀਂ ਆਉੜੀ, ਸੁਨੀਲ ਜਾਖੜ ਨੂੰ ਨਹੀਂ ਆਉੜੀ, ਦੂਜੀਆਂ ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਸੀਗੇ, ਇੱਕ ਵੀ ਉਹਨਾਂ ਨੂੰ ਗੱਲ ਨਹੀਂ ਆਉੜੀ। ਅੱਜ ਲੱਖੇ ਨੇ ਉਹੀ ਗੱਲ ਜਾ ਕੇ ਕਹਿਣੀ ਆ ਭਗਵੰਤ ਮਾਨ ਨੂੰ, ਪੰਜਾਬ ਦੇ ਨੂੰ ਕਹਿਣੀ ਸੀਗੀ ਵੀ ਸਾਨੂੰ ਆ ਜਿਹੜਾ ਤੇਰਾ 2 ਸਾਲਾਂ ਦਾ ਕਾਰਜਕਾਲ ਹੈ, ਜੋ ਪਹਿਲਾਂ ਤੂੰ ਸੀਐਮ ਬਣਨ ਤੋਂ ਪਹਿਲਾਂ ਗੱਲਾਂ ਕਰਦਾ ਸੀ, ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬੀ ਦੀਆਂ ਗੱਲਾਂ ਕਰਦਾ ਸੀ, ਅੱਜ ਇੱਕ ਵੀ ਉਸ ਗੱਲ ਤੇ ਖੜਾ ਦਿਖਾ। ਇਹ ਗੱਲਾਂ ਦਾ ਜਵਾਬ ਨਹੀਂ ਹੈਗਾ। ਲੱਖੇ ਨੇ ਗੱਲ, ਅਸੀਂ ਤਾਂ ਇਸ ਗੱਲ ਨੂੰ, ਜੇ ਕਿਸੇ ਨੇ ਗਲਤੀ ਕੀਤੀ ਆ ਤਾਂ ਲੱਖੇ ਨੇ ਕਹਿਤਾ ਸੀਗਾ ਵੀ ਗੈਂਗਸਟਰ ਮੈਨੂੰ ਤੁਸੀਂ ਬਣਾਇਆ, ਪਰ ਅੱਜ ਮੈਂ ਪੰਜਾਬ ਲਈ ਲੜ ਰਿਹਾ। ਇੰਨੇ ਸਾਲ ਹੋ ਗਏ ਮੈਨੂੰ ਪੰਜਾਬ ਦੇ ਲੜਦੇ ਨੂੰ, ਜਦੋਂ ਮੈਂ ਪੰਜਾਬ ਲਈ ਲੜਨ ਲੱਗਿਆ ਮੇਰੀ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾਓ, ਲਿਆਓ ਧਰੋ। ਫਿਰ ਇਸ ਚੀਜ਼ ਦਾ ਸਵਾਲ ਦਾ ਕਿਉਂ ਨਹੀਂ ਜਵਾਬ ਕੋਈ ਦੇਣ ਨੂੰ ਤਿਆਰ ਹੈ? ਇਹ ਵੀ ਖਬਰ ਆ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਦੇ ਬਾਹਰ ਪੁਲਿਸ ਬੈਠੀ ਹੈ, ਉਹਦੇ ਸਮਰਥਕ ਬੈਠੇ ਨੇ ਬਚਾਉਣ ਵਾਲੇ, ਪਰ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਗਏ ਨੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਅੱਜ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖੇ ਪੰਜਾਬ ਦਾ ਮੁੱਖ ਮੰਤਰੀ, ਜਿੰਨੀਆਂ ਵੀ ਗੱਲ ਇਸ ਪੰਜਾਬ ਪੁਲਿਸ ਵੀ ਇਸ ਗੱਲ ਨੂੰ ਧਿਆਨ ਨਾਲ ਸਮਝ ਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਹੈ, ਇਹਨੇ ਪੰਜਾਬ ਨੇ ਜਿਹੜੇ ਹਿਸਾਬ ਨਾਲ ਲੱਖੇ ਨੂੰ ਟਾਰਗੇਟ ਕਰ ਰਹੇ ਨੇ, ਇਹਨੇ ਪੰਜਾਬ ਦਾ ਸੀਐਮ ਬਣਨਾ। ਅੱਜ ਦੀ ਤੁਸੀਂ ਮੇਰੀ ਕਹੀ ਹੋਈ ਗੱਲ ਯਾਦ ਰੱਖਿਓ, ਇਹ ਸਾਰੀਆਂ ਗੱਲਾਂ ਲਿਖ ਲੈਣ, ਕਿਉਂਕਿ ਜਿਸ ਬੰਦੇ ਨੂੰ ਟਾਰਗੇਟ ਕੀਤਾ ਜਾਂਦਾ, ਜਿਸ ਬੰਦੇ ਦੇ ਅੱਲੇ ਪੱਲੇ ਕੁਛ ਆ, ਉਹਨੂੰ ਹੀ ਟਾਰਗੇਟ ਕੀਤਾ, ਉਹ ਤੋਂ ਹੀ ਪਾਰਟੀਆਂ ਡਰਦੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਇਹ ਭਗਵੰਤ ਮਾਨ ਵੀ ਗੱਲ ਸੁਣ ਲਏ, ਇਹ ਹੋਰਾਂ ਪਾਰਟੀਆਂ ਦੀ ਵੀ ਗੱਲ ਸੁਣ ਲੈਣ। ਪਹਿਲਾਂ ਉਹਦੇ ਬਾਦਲਾਂ ਨੇ ਵੀ ਉਹਨਾਂ ਨੇ ਬਹੁਤ ਉਹਦੇ ਤਸ਼ੱਦਦ ਕੀਤਾ ਲੱਖੇ ਤੇ, ਕਾਂਗਰਸ ਨੇ ਵੀ ਕੀਤਾ, ਅੱਜ ਭਗਵੰਤ ਮਾਨ ਵੀ ਕਰ ਰਿਹਾ। ਪਰ ਇੱਕ ਗੱਲ ਯਾਦ ਰੱਖ ਲਈ, ਜਦੋਂ ਸਾਡੀ ਕਿਤੇ ਲੱਖੇ ਦੀ ਵਾਰੀ ਆ ਗਈ ਜਾਂ ਸਾਡੀ ਵਾਰੀ ਆ ਗਈ, ਫਿਰ ਤੂੰ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੂੰ ਤਾਂ ਗੱਲਾਂ ਸਾਡੇ ਨਾਲ, ਅਸੀਂ ਤਾਂ ਤੁਹਾਨੂੰ ਇਹੀ ਪੁੱਛਾਂਗੇ ਵੀ ਆਹ ਤੁਸੀਂ ਕੀਤਾ ਕੀ ਸੀਗਾ। ਅੱਜ ਇਹ ਪੰਜਾਬ ਪੁਲਿਸ ਵੀ ਸੁਣ ਲੈ ਗੱਲ ਧਿਆਨ ਨਾਲ, ਸਾਰੇ ਹੀ ਗੱਲ ਸੁਣ ਲੈਣ। ਕਿਤੇ ਭੱਜ ਤਾਂ ਨਹੀਂ ਜਾਓਗੇ, ਜਿਵੇਂ ਮੁੱਖ ਮੰਤਰੀ ਵੀ ਕਹਿੰਦੇ ਰਹੇ ਨੇ ਕਿ ਅਸੀਂ ਪੁੱਛਾਂਗੇ ਤੁਹਾਨੂੰ। ਇੱਕ ਮਿੰਟ, ਮੁੱਖ ਮੰਤਰੀ ਧਿਆਨ ਨਾਲ ਗੱਲ ਸੁਣੇ। ਮੁੱਖ ਮੰਤਰੀ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, MP ਬਣਨ ਤੋਂ ਪਹਿਲਾਂ ਜਿਵੇਂ ਲੱਖੇ ਨੇ ਕੰਮ ਕੀਤੇ ਨੇਗੇ, MP ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ ਭਗਵੰਤ ਮਾਨ ਦਾ ਲੋਕਾਂ ਲਈ ਕੀਤਾ। ਇੱਕ ਵੀ ਕੰਮ ਲੱਖੇ ਨੇ ਤਾਂ ਕਿੰਨੇ ਕੀਤੇ ਨੇ, ਹਜ਼ਾਰਾਂ ਕੁੜੀਆਂ ਤੋੜਤੀਆਂ, ਹਰ ਇੱਕ ਥਾਂ ਤੇ ਜਾ ਕੇ ਲੜਦਾ। ਇੱਕ ਵੀ ਕੰਮ ਮੈਨੂੰ ਇਦੋਂ ਪਹਿਲਾਂ ਮੁੱਖ ਮੰਤਰੀ ਦਾ, ਹੁਣ ਉਹਦੇ ਕੋਲੇ ਪਾਵਰ ਹੈ, ਪੰਜਾਬ ਦਾ ਸਭ ਤੋਂ ਵੱਡੀ ਪਾਵਰ ਉਹਦੇ ਕੋਲੇ ਹੈ। ਅੱਜ ਤਾਂ ਜੋ ਮਰਜ਼ੀ ਆ ਜਿਵੇਂ ਕਰ ਲਿਆ, ਅਸੀਂ ਮੈਂ ਆਹ ਕੰਮ ਕਰਨਾ, ਅੱਜ ਤਾਂ ਜੋ ਮਰਜ਼ੀ ਕੰਮਾਂ ਦੀ ਗੱਲ ਲਿਸਟਾਂ ਗਣਾਈ ਜਾਵੇ, ਉਹ ਵੀ ਬੇਕਾਰ ਕੰਮ ਨੇ ਸਰਕਾਰ ਹੁੰਦੇ। ਇਸ ਤੋਂ ਪਹਿਲਾਂ ਬਿਨ ਪਾਵਰ ਤੋਂ ਪਹਿਲਾਂ ਲੱਖੇ ਨੇ ਕੰਮ ਇੰਨੇ ਕੀਤੇ ਨੇ। ਅਸੀਂ ਸਾਰੇ ਨੌਜਵਾਨ ਆ ਬੈਠੇ ਹਾਂ, ਮੈਂ ਕਹਿਣਾ ਮੇਰੇ ਬਰਾਬਰ ਜਿੰਨੇ ਵੀ ਇਹਨਾਂ ਦੇ MLA ਬਣੇ ਹੋਏ ਨੇ, ਮੇਰੇ ਬਰਾਬਰ ਕੋਈ ਪੰਜਾਬ ਦੇ ਕੰਮ ਕਰੇ ਦਿਖਾ ਦੀ। ਅਸੀਂ ਅੰਦੋਲਨਾਂ ਦੇ ਵਿੱਚ ਅਸੀਂ ਹਰ ਇੱਕ ਜਿਹੜੀ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਇਹ ਤਾਂ ਉਹਨਾਂ ਨੂੰ ਫਰੀ ਦੀਆਂ ਕੁਰਸੀਆਂ ਮਿਲੀਆਂ ਨੇ। ਇਹ ਗੱਲ ਸਾਨੂੰ, ਇਹ ਗੱਲ ਜੋ ਕਿ ਬੰਦਾ ਇਹ ਸਵਾਲ ਕਰੇ ਵੀ ਲੱਖਾ ਮੁੱਖ ਮੰਤਰੀ ਬਣ ਗਿਆ, ਉਦੋਂ ਬਾਅਦ 'ਚ ਭੱਜਦਾ ਤਾਂ ਨਹੀਂ, ਉਹ ਤਾਂ ਪਹਿਲਾਂ ਨਹੀਂ ਭੱਜਿਆ, ਹੁਣ ਕਿੱਥੋਂ ਭੱਜੂ? ਹੁਣ ਤਾਂ ਪਹਿਲਾਂ ਵੀ ਪੰਜਾਬ ਲਈ ਕੁਝ ਕੀਤਾ। ਤੁਹਾਡੇ ਦਿਖਾਓ ਵੀ ਕਿਹੜੇ ਬੰਦੇ ਨੇ ਕੁਝ ਪੰਜਾਬ ਲਈ ਪਹਿਲਾਂ ਕੁਝ ਕੀਤਾ। ਮੁੱਖ ਮੰਤਰੀ ਕਹਿੰਦੇ ਅਸੀਂ ਕੈਸਟਾਂ ਦੇ ਵਿੱਚ ਬੋਲਦੇ ਰਹੇ ਪੰਜਾਬ ਦਾ ਦਰਦ, ਕਹਿੰਦੇ ਕੁਲਫੀ ਗਰਮਾ ਗਰਮ ਵਰਗੀਆਂ ਸਾਡੀਆਂ ਕੈਸਟਾਂ ਆਈਆਂ ਨੇ। ਤੇਰੀਆਂ ਜਿਹੜੀਆਂ ਕੈਸਟਾਂ ਦੇ ਵਿੱਚ ਬੋਲ ਕੇ ਹੀ, ਜਿਹੜਾ ਤੂੰ ਕੈਸਟਾਂ ਦੇ ਵਿੱਚ ਉਹਦਾ ਡਰਾਮੇਬਾਜ਼ੀ, ਆਪਦਾ ਨਿੱਜੀ ਪੈਸਾ ਕਮਾਇਆ, ਜਿਹੜਾ ਅੱਜ ਹਰ ਵੇਲੇ ਕਹਿੰਦਾ ਮੈਂ ਆਪਣਾ ਟੌਪ ਦਾ ਕੈਰੀਅਰ ਛੱਡ ਕੇ, ਲੋਕਾਂ ਲਈ ਛੱਡ ਕੇ ਮੈਂ ਇਹ ਕੰਮ ਦੇ ਵਿੱਚ ਆਇਆ। ਜਦੋਂ ਤੇਰੇ ਕੋਲ ਟੌਪ ਦਾ ਜਿਹੜਾ ਤੂੰ ਕੈਰੀਅਰ ਦੀ ਗੱਲ ਕਰਦਾ, ਟੌਪ ਦਾ ਕੈਰੀਅਰ ਤੈਨੂੰ ਪਤਾ ਸੀਗਾ ਕਿ ਜਦੋਂ ਜਿਹੜੇ ਤੂੰ ਕੈਰੀਅਰ ਦੀ ਗੱਲ ਕਰਦਾ, ਉਦੋਂ ਤੇਰੇ ਅੱਜ ਤੈਨੂੰ ਪਤਾ ਕਿ ਅੱਜ ਮੇਰੇ ਕੋਲੇ ਕੀ ਆ ਤੇ ਉਸ ਟਾਈਮ ਮੇਰੇ ਕੋਲੇ ਕੀ ਸੀ। ਅੱਜ ਤੇਰੇ ਕੋਲੇ 1100 ਬੰਦਾ ਤੇਰੀ ਸਿਕਿਉਰਿਟੀ ਦੇ ਵਿੱਚ ਖੜਾ, ਅੱਜ ਤੇਰੀਆਂ ਮਹਿੰਗੀਆਂ ਗੱਡੀਆਂ, ਜਹਾਜ਼ CM ਹਾਊਸ ਦੇ ਵਿੱਚ ਬੈਠਾ। ਕਲਾਕਾਰ ਬਣਨ ਤੋਂ ਪਹਿਲਾਂ ਸਭ ਨੂੰ ਪਤਾ ਕਿ ਜਿਹੜੀ ਪਾਵਰ ਕਿਹੜੀ ਚੀਜ਼ ਆ। ਸੱਤਾ ਦੀ ਕੁਰਸੀ ਦੀ ਕਿਹਨੂੰ ਲਾਲਚ ਨਹੀਂ ਹੈਗਾ, ਉਹੀ ਕਰੀ ਜਾਊਗਾ, ਲੋਕਾਂ ਨੂੰ ਬੇਵਕੂਫ ਬਣਾਈ ਜਾਊ। ਮੈਂ ਟੌਪ ਦਾ ਕੈਰੀਅਰ ਛੱਡ ਕੇ ਆਇਆ, ਟੌਪ ਦਾ ਕੈਰੀਅਰ ਛੱਡ ਕੇ ਆਇਆ। ਕਿਹੜਾ ਕੈਰੀਅਰ ਸੀਗਾ ਤਾਂ? ਕੈਰੀਅਰ ਕਿਹੜਾ ਸੀਗਾ? ਇਸ ਤੋਂ ਪਹਿਲਾਂ ਕੈਰੀਅਰ ਤੋਂ ਪਹਿਲਾਂ ਕੋਈ ਪੰਜਾਬ ਦੇ ਲੋਕਾਂ ਲਈ ਕੰਮ ਕਰਿਆ ਦਿਖਾ ਦੇ। ਉਹਦਾ ਤੂੰ ਨਿੱਜੀ ਆਪਣੇ ਪੈਸੇ ਕਮਾਏ ਨੇਗੇ, ਆਪਣੇ ਵਿਆਹ ਕਰਾਏ ਨੇਗੇ ਤਾਂ ਠੀਕ ਹੈ, ਆਪਣਾ ਪਰਿਵਾਰ ਪਾਲਿਆ। ਕੋਈ ਪੰਜਾਬ ਦੇ ਲੋਕਾਂ ਲਈ ਦੇਣ ਹੈਗੀ ਤੂੰ ਪਹਿਲਾਂ? ਫਿਰ ਦੱਸੀ ਮੈਂ ਤਾਂ ਵੀ ਆਹ ਸੇਵਾ ਛੱਡ ਕੇ ਇੱਧਰ ਨੂੰ ਅੱਜ CM ਦਾ ਰਸਤਾ ਚੁਣਿਆ। ਉਹ ਤਾਂ ਵੀ ਉਹਨੂੰ ਗੱਲਾਂ ਬੜੀਆਂ ਕਰਨੀਆਂ ਹੁੰਦੀਆਂ ਨੇ। ਦੇਖ ਗੱਲ ਕੀ ਆ, ਕਲਾਕਾਰ ਦਾ ਹੀ ਕੰਮ ਹੁੰਦਾ। ਅੱਜ ਮੈਂ ਤੈਨੂੰ ਗੱਲ ਦੱਸਦਾ,
ਕਲਾਕਾਰ ਤੋਂ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾ, ਉਹਨੂੰ ਹਰ ਇੱਕ ਟੌਪਿਕ ਬਾਰੇ ਹਰ ਇੱਕ ਬਾਰੇ ਪਤਾ ਹੁੰਦਾ, ਪਰ ਗਰਾਊਂਡ ਲੈਵਲ ਤੇ ਜਾ ਕੇ ਉਹ ਕਲਾਕਾਰ ਕੁਝ ਨਹੀਂ ਕਰ ਸਕਦਾ। ਹੁਣ ਜਿਹੜੇ ਜਿੰਨੇ ਸਿੰਗਰ ਨੇਗੇ, ਆਰਟਿਸਟ ਨੇਗੇ, ਲਾ ਜਿਹੜਾ ਕੁਝ ਮਰਜ਼ੀ ਉਹਨਾਂ ਤੋਂ ਬੁਲਾਈ ਚੱਲ, ਜਿਹੜੇ ਲੇਖਕ ਨੇ, ਪਰ ਉਹਨਾਂ ਨੂੰ ਜੀ ਜਾ ਕੇ ਕਦੇ ਵੀ ਧਰਨਾ ਕਿਸੇ ਪੰਜਾਬ ਲਈ ਕੰਮ ਲਈ ਲਾਉਣਾ, ਆਹ ਹਿੱਤਾਂ ਲਈ ਲੜਨਾ, ਉਹ ਜਮਾ ਨਹੀਂ ਜਾ ਕੇ ਲੜਨਗੇ। ਕਲਾਕਾਰ ਦਾ ਤਾਂ ਕੰਮ ਇਹ ਹੁੰਦਾ। ਮੈਨੂੰ ਮੈਂ ਤੁਹਾਨੂੰ ਗੱਲ ਦੱਸਦਾ ਵੀ CM ਬਣਨ ਤੋਂ ਪਹਿਲਾਂ ਭਗਵੰਤ ਮਾਨ ਦੀ ਕੋਈ ਇੱਕ ਪੰਜਾਬ ਲਈ ਵੱਡੀ ਲੜਾਈ ਲੜੀ ਦਿਖਾ ਦਿਓ, ਕੋਈ ਜਾ ਕੇ ਲੰਮਾ ਸਮਾਂ ਕੋਈ ਅੰਦੋਲਨ ਚਲਾਇਆ ਹੋਵੇ, ਧਰਨਾ ਚਲਾਇਆ ਹੋਵੇ, ਪੰਜਾਬ ਲਈ ਕੋਈ ਲੜਾਈ ਲੜੀ ਹੋਵੇ। ਕੀ ਤੁਸੀਂ ਮੰਨਦੇ ਨਹੀਂ ਹੈਗੇ ਕਿ ਜਿਹੜੇ ਕਰੈਕਟਰਾਂ ਦੇ ਜ਼ਰੀਏ ਭਗਵੰਤ ਮਾਨ ਦਿਖਾਉਂਦੇ ਰਹੇ, ਜੁਗ ਨੂੰ ਹਾਜ਼ਰ ਹੈ, ਜਿਹੜੀਆਂ ਕਿ ਉਹਨਾਂ ਦੇ ਸੀਰੀਅਲ ਚੱਲਦੇ ਰਹੇ, ਉਹਨਾਂ ਦੇ ਲਈ ਪੰਜਾਬ ਦੇ ਲਈ ਕੁਛ ਨਹੀਂ ਕਰਿਆ ਉਹਨਾਂ ਦੇ ਵਿੱਚ? ਉਹ ਤਾਂ ਯਾਰ ਪੈਸਾ ਹੁਣ ਫਰਜ਼ ਕਰ, ਇਦੋਂ ਪਹਿਲਾਂ ਮੈਂ ਵੀਡੀਓ ਬਣਾਈਆਂ ਨੇ, ਮੈਂ 50 ਵੀਡੀਓ ਬਣਾਈਆਂ ਹੋਣਗੀਆਂ ਵੀ ਕਿਸਾਨਾਂ ਨੂੰ ਮੈਸੇਜ ਦਿੱਤਾ, ਉਹਨਾਂ ਦਾ ਕੀ ਮੈਸੇਜ ਦੇਈ ਜਾਵਾਂ, ਮੈਂ ਕਰੀ ਜਾਵਾਂ, ਦੇਖੋ ਜੀ ਪੰਜਾਬ ਐਂ ਬਚ ਸਕਦਾ, ਪੰਜਾਬ ਐਂ ਬਚ ਸਕਦਾ। ਉਹ ਤਾਂ ਮੈਨੂੰ ਪੈਸਾ ਆ ਰਿਹਾ, ਸਮਝ ਆ ਗਈ ਨਾ ਗੱਲ। ਜੇ ਮੈਂ ਯੂਟਿਊਬਰ, ਹੁਣ ਮੇਰਾ ਮਿਲੀਅਨ ਚੈਨਲ ਆ, ਜੇ ਮੈਂ ਉੱਥੇ ਬਣਾ ਕੇ ਵੀਡੀਓ ਪਾ ਰਿਹਾ, ਉਹਦੇ ਲਈ ਠੀਕ ਆ, ਵੀਡੀਓ ਬਣਾ ਕੇ ਪਾ ਰਿਹਾ, ਮੈਨੂੰ ਪੈਸਾ ਆ ਰਿਹਾ, ਮੈਂ ਕਮਾ ਰਿਹਾ, ਠੀਕ ਆ। ਉਹ ਤਾਂ ਉਹ ਕੰਮ ਆ। ਉਹ ਜਿਹੜੇ ਹੁਣ ਉਹਨੇ ਜੁਗਨੂ ਹਾਜ਼ਰ ਹੈ, ਫਾਜ਼ਰ ਹੈ, ਜੋ ਵੀ ਕੁਝ ਬਣਾਇਆ ਉਹਨੇ, ਜੋ ਵੀ ਕੁਝ ਉੱਤੇ ਕੀਤਾ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਹੁਣ ਕਲਾਕਾਰ ਇੱਕ ਪਤਾ ਵੀ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਨੂੰ ਐਂਟਰਟੇਨਮੈਂਟ ਵੀ ਚਾਹੀਦਾ। ਉਹਦੇ ਵਿੱਚ ਕੀ ਕਲਾਕਾਰ ਕਰਦੇ ਨੇ ਵੀ ਮੈਸੇਜ ਵੀ ਮਿਲ ਜਾਣੇ, 76 ਪੈਂਦੇ ਨੇ ਕਿ ਕਲਾਕਾਰ ਦੇ ਵੀ ਤਾਂ ਜਮੀ ਹੋਰ ਪਾਸੇ ਨੂੰ ਤੁਰਿਆ ਜਾਂਦਾ। ਉਹਦੇ ਵਿੱਚ ਕਹਿੰਦੇ ਨੇ ਦੇਖੋ ਜੀ ਅਸੀਂ ਪੰਜਾਬ ਦੀ ਗੱਲ ਕੀਤੀ। ਗੱਲ ਇਹ ਹੁੰਦੀ ਆ ਵੀ ਜਦੋਂ ਕੋਈ ਕਲਾਕਾਰ ਦੀ ਵੀ ਕੋਈ ਗਰਾਊਂਡ 'ਤੇ ਜਾ ਕੇ ਲੋਕਾਂ ਲਈ ਕੰਮ ਕਰਨਾ, ਲੋਕਾਂ ਦੀ ਲੜਾਈ ਲੜਨੀ, ਲੋਕਾਂ ਦੀ ਆਵਾਜ਼ ਬਣਨੀ, ਉਹ ਕੰਮ ਹੁੰਦਾ। ਉਹ ਕਿਸੇ ਨੇ ਦਿਖਾਓ ਕਿੰਨੇ ਕਿਨੇ ਕੀਤਾ। ਬਿਲਕੁਲ। ਤਾਂ ਇਸ ਵਕਤ ਅਸੀਂ ਭਾਨਾ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸਨ, ਤਾਂ ਇੱਥੇ ਜਿਹੜੀ ਤਸਵੀਰ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਜਿਹੜੀ ਖਬਰ ਆ ਉਹ ਵੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਾਂਜੀ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣਾ ਪਹੁੰਚ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਰ ਨਾਲ ਅਸੀਂ ਭਾਨੇ ਹੋਰਾਂ ਦੇ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ TV ਦੇ ਨਾਲ। ਤਾਂ ਇਸ ਵਕਤ ਦੀ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਜਿਹੜੀ ਕਿ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਖਬਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਆ। ਕੱਲ ਤੋਂ ਪੁਲਿਸ ਪਾਰਟੀ ਆ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਬਾਰ ਦੇ ਬਿਲਕੁਲ ਸਾਹਮਣੇ ਤਾਇਨਾਤ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ। ਪਰ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਲੱਖਾ ਸਿੰਘ ਸਿਧਾਣਾ ਲੁਧਿਆਣੇ ਪਹੁੰਚ ਚੁੱਕੇ ਨੇ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਹ ਤਸਵੀਰ ਜਿਹੜੀ ਕਿ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਲੱਖਾ ਸਿੰਘ ਸਿਧਾਣਾ ਦੇ ਘਰ ਦੇ ਬਾਹਰ ਦੀ ਆ। ਇਹ ਲੋਕ ਉਹ ਲੋਕ ਨੇ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਦੇ ਨੇ, ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਪਹੁੰਚੇ ਨੇ। ਪਰ ਜਿਹੜੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਪਹੁੰਚੀ ਆ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਅਲੱਗ ਡਿਬੇਟ ਰੱਖੀ ਗਈ ਸੀ। ਉਸ ਦੇ ਵਿੱਚ ਦੀਪਕ ਚਨਾਥਾਲ, ਅਮਤੋਜ ਮਾਨ, ਪਾਲੀ ਭੁਪਿੰਦਰ ਜੀ ਵਰਗੇ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਸਨ, ਉਹਨਾਂ ਨੇ ਰੱਖੀ ਸੀਗੀ। ਉਸ ਦੇ ਹੀ ਚੱਲਦਿਆਂ ਅੱਜ ਹੁਣੇ ਇੱਕ ਖਬਰ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਆ। ਇਹ ਖਬਰ ਇਹ ਰੁਖ ਕਰ ਰਹੀ ਆ ਕਿ ਲੱਖਾ ਸਿੰਘ ਸਿਧਾਣਾ ਜਿਹੜੇ ਕਿ ਲੁਧਿਆਣੇ ਪਹੁੰਚ ਚੁੱਕੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਲੱਖਾ ਸਿੰਘ ਸਿਧਾਣਾ ਦੇ ਬਾਹਰ, ਘਰ ਦੇ ਬਾਹਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਦੇ ਜ਼ਰੀਏ ਕਾਫੀ ਕੁਛ ਆ ਜਿਹੜਾ ਕਿ ਉਹ ਬਿਆਨ ਹੋ ਰਿਹਾ, ਪਰ ਅਸੀਂ ਗੱਲ ਕਰਨ ਦੀ ਵੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ। ਇੱਥੇ ਭਾਨਾ ਸਿੱਧੂ, ਜਗਦੀਪ ਰੰਧਾਵਾ ਜਿਹੜੇ ਕਿ ਲੱਖਾ ਸਿੰਘ ਸਿਧਾਣਾ ਦੇ ਨਾਲ ਹਮੇਸ਼ਾ ਰਹਿੰਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਬੈਠੇ ਹੋਏ ਨੇ। ਬਈ ਕੀ ਲੱਗਦਾ ਲੱਖਾ ਸਿੰਘ ਸਿਧਾਣਾ ਦੇ ਬਾਹਰ ਕੱਲ੍ਹ ਦੀ ਜਿਹੜੀ ਕਿ ਪੁਲਿਸ ਆ ਉਹ ਤਾਇਨਾਤ ਕੀਤੀ ਹੋਈ ਹੈ? ਬਹਿ ਜਾ, ਬਹਿ ਕੇ ਕਰਦੇ ਹਾਂ ਗੱਲਬਾਤ। ਗੱਲ ਇਉਂ ਹਾਂ, ਇਹਦੇ ਵਿੱਚ ਗੱਲ ਜੇ ਆਪਾਂ ਸੋਚੀਏ ਵੀ ਲੱਖੇ ਬਾਈ ਦੀ ਆਪਾਂ ਗੱਲ ਕਰੀਏ ਹੈ ਨਾ, ਜਾਂ ਜੋ ਪਹਿਲਾਂ ਤਾਂ ਗੱਲ ਕਰੀਏ ਭਗਵੰਤ ਮਾਨ ਨੇ ਜੋ ਪ੍ਰੋਗਰਾਮ ਰੱਖਿਆ ਉਹਦੇ ਸੰਬੰਧ 'ਚ ਗੱਲ ਕਰੀਏ, ਉਹ ਕਰੀ ਜਾਂਦਾ ਮਾਰੀ ਜਾਂਦਾ ਥਾਪੀਆਂ, ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਡਿਬੇਟ ਕਰ ਲਓ, ਆ ਜਾਓ ਹੈ ਨਾ। ਉਹ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੰਮੇ ਸਮੇਂ ਤੋਂ ਲੁੱਟਿਆ, ਜਿਨ੍ਹਾਂ ਦੇ ਅੱਲੇ ਪੱਲੇ ਕੁਛ ਨਹੀਂ ਹੈਗਾ, ਜਿਨ੍ਹਾਂ ਦੇ ਕੋਲੇ ਕੋਈ ਜਵਾਬ ਦੇਣ ਨੂੰ ਗੱਲ ਨਹੀਂ ਹੈਗੀ, ਉਹਨਾਂ ਨੂੰ ਕਹਿੰਦਾ ਅੱਗੇ ਡਿਬੇਟ ਦੇ ਵਿੱਚ ਬਹਿ ਜਾਓ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰਾਂ ਦੇ ਮੂਹਰੇ ਆ ਪੁਲਿਸ ਲਾਤੀ ਆ, ਸਾਰਾ ਕੁਛ ਕਰਤਾ। ਆ ਹੁਣ ਡੱਲੇਵਾਲ ਸਾਹਿਬ ਗਏ ਨੇਗੇ ਉੱਥੇ, ਡੱਲੇਵਾਲ ਸਾਹਿਬ ਨੂੰ ਉੱਥੇ ਕੋਈ ਗੱਲਬਾਤ ਕਰਨ ਦਾ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਅਗਲੀ ਗੱਲ ਜਿਹੜਾ ਉੱਥੇ ਕਿ ਮੀਡੀਆ, ਚੁਣਵੇਂ ਪੱਤਰਕਾਰ, ਜਿਹੜਾ ਚੁਣਵੇਂ ਮੀਡੀਆ, ਉੱਥੇ ਉਹਨਾਂ ਨੂੰ ਸਵਾਲ ਪੁੱਛਣ ਲਈ ਜੋ ਕੁਛ ਭਗਵੰਤ ਮਾਨ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਕੀਤਾ, ਲੱਖਾ ਬਾਈ ਵੀ ਉਸ ਦਾ ਜਵਾਬ ਮੰਗਣਾ ਚਾਹੁੰਦਾ 2 ਸਾਲਾਂ ਦੇ ਵਿੱਚ ਜੋ ਕੀਤਾ ਉਹਨੇ। ਅਸੀਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ, ਅਸੀਂ ਵੀ ਉਹੀ ਜਵਾਬ ਮੰਗਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੁਸੀਂ ਆਹ ਗੱਲਾਂ ਦਾ ਜਵਾਬ ਦਿਓ। ਤੁਸੀਂ ਕਹਿੰਦੇ ਸੀਗੇ ਵੀ ਅਸੀਂ ਰਾਜਨੀਤੀ ਕਰਨ ਲਈ ਆਏ ਹਾਂ, ਅਸੀਂ ਇਹੋ ਜਿਹੀ ਰਾਜਨੀਤੀ ਕਰਨ ਲਈ ਆਏ ਹਾਂ ਵੀ ਜੋ ਕੁਛ ਜਿਹੜਾ ਨੇ ਪਹਿਲਾਂ ਕੀਤਾ। ਮੈਂ ਇਹੋ ਜਿਹਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੰਤਰੀ ਇਹੋ ਜਿਹੇ ਹੋਣ, ਮੁੱਖ ਮੰਤਰੀ ਇਹੋ ਜਿਹੇ ਹੋਣ ਵੀ ਜਿਵੇਂ ਆਮ ਗਰੋਸਰੀ ਦੇ ਲੈਣਾਂ ਦੇ ਵਿੱਚ ਖੜੇ, ਜਿਵੇਂ ਆਮ ਲੋਕ ਸੌਦਾ ਖਰੀਦਦੇ ਨੇਗੇ, ਆਮ ਲੋਕ ਕੋਈ ਆਪਣੇ ਰਾਸ਼ਨ ਖਰੀਦਦੇ ਨੇ, ਇਸ ਤਰ੍ਹਾਂ ਦਾ ਮੰਤਰੀ ਮੈਂ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਾਜਨੀਤੀ। ਅੱਜ ਮੁੱਖ ਮੰਤਰੀ ਉਹ ਗੱਲਾਂ 'ਤੇ ਖੜਾ
ਉਹਦੇ ਪਹਿਲਾਂ ਵੀਡੀਓ ਨਹੀਂ ਉਹਨਾਂ ਦੇ ਸਬੂਤ ਪਏ ਨੇਗੇ। ਅੱਜ ਪੰਜਾਬ ਦਾ ਮੁੱਖ ਮੰਤਰੀ 1100 ਬੰਦਾ ਪੁਲਿਸ ਦਾ ਲੈ ਕੇ ਚੱਲਦਾ, ਇਕੱਲਾ ਮੁੱਖ ਮੰਤਰੀ ਨੂੰ ਲੈ ਕੇ ਚੱਲਦਾ, ਉਹਦੀ ਘਰ ਵਾਲੀ, ਉਹਦੇ ਵਾਈਫ, ਜਿੰਨਾ ਵੀ ਲੁੰਗ ਲਾਣਾ ਸਭ ਕੁਝ ਉਹ ਤੁਹਾਨੂੰ ਪਤਾ ਕਿ ਕਿੰਨਾ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਸਾਰਾ ਕੁਝ ਉਹ ਪੰਜਾਬ ਦੇ ਨੂੰ ਵਰਤ ਰਹੇ ਨੇਗੇ। ਸਾਡੇ ਸਵਾਲ ਕਿਹੜੇ ਨੇਗੇ? ਸਾਡੇ ਸਵਾਲ ਇਹੀ ਨੇਗੇ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਤਾਂ ਤੁਸੀਂ ਚੋਣਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ, ਉਹ ਤੁਸੀਂ ਇੱਕ ਗੱਲ ਤੇ ਨਹੀਂ ਖੜੇ। ਅਗਲੀ ਗੱਲ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਹਾਲਾਤ ਬਣੇ ਨੇਗੇ, ਮੌਜੂਦਾ ਹਾਲਾਤ ਕੀ ਬਣੇ ਨੇਗੇ ਪੰਜਾਬ ਦੇ? ਦੇਖੋ, ਇੱਕ ਮੈਂ ਸਭ ਤੋਂ ਵੱਡਾ ਸਵਾਲ ਇਹ ਆ ਜਿਹੜਾ ਕਿ ਮੇਰੇ ਮਨ ਦੇ ਵਿੱਚ ਆ ਕਿ ਮੈਂ ਭਗਵੰਤ ਮਾਨ ਨੂੰ ਸਿੱਖਾਂ ਦਾ ਮੁੱਖ ਮੰਤਰੀ ਨਹੀਂ ਗਿਣਦਾ। ਕਿਉਂ ਨਹੀਂ ਗਿਣਦਾ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਿੱਖ ਨੇਗੇ। ਸਿੰਘ ਲੱਗਦਾ, ਕਿਸੇ ਪਿੱਛੇ ਕੌਰ ਲੱਗਦਾ, ਉਹ ਸਿੱਖਾਂ ਦੀ ਗੱਲ ਬਿਲਕੁਲ ਨਹੀਂ ਕਰਦਾ। ਕਿਵੇਂ ਨਹੀਂ ਕਰਦਾ? ਮੈਂ ਇਹਦੀ ਉਦਾਹਰਨ ਤੁਹਾਨੂੰ ਦੇ ਕੇ ਦੱਸਦਾ। ਉਦਾਹਰਨ ਕੀ, ਤੁਸੀਂ ਇੱਕ ਦੇਖੋ, ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਇੱਕ ਨੌਜਵਾਨ ਉੱਭਰੇ, ਉਹ ਕਹਿੰਦੇ ਵੀ ਪੰਜਾਬ ਨੂੰ ਅਸੀਂ ਸੁਧਾਰਨਾ, ਨਸ਼ਿਆਂ ਤੋਂ ਦੂਰ ਲੈ ਕੇ ਜਾਣਾ, ਸਿੱਖੀ ਦੇ ਨਾਲ ਅਸੀਂ ਜੋੜਨਾ। ਕੁਛ ਲੋਕ ਉਹਨਾਂ ਨੂੰ ਕਹਿੰਦੇ ਖਾਲਿਸਤਾਨੀ ਨੇ, ਕੁਛ ਕਹਿੰਦੇ ਨੇ ਗਲਤ ਨੇ। ਮੈਂ ਉਸ ਚੀਜ਼ ਨਾਲ ਸਹਿਮਤ ਹਾਂ ਵੀ ਚਲੋ ਗਲਤ ਹੋ ਸਕਦੇ ਨੇਗੇ। ਉਹ ਕੁਛ ਕਹਿੰਦੇ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਗਲਤ ਗੱਲਾਂ ਕਰਦੇ ਨੇ, ਹੈ ਨਾ। ਉਹ ਪੰਜਾਬ ਦੇ ਨੌਜਵਾਨਾਂ ਦੇ ਉੱਪਰ NSA ਲੱਗਿਆ, ਉਹ NSA ਲਾ ਕੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ। ਸਾਡਾ CM ਕਹਿੰਦਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਉੱਧਰੋਂ ਉਹਨਾਂ ਦਾ ਜਿਹੜਾ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਅੱਤਵਾਦੀ ਆ ਗਏ ਜੀ, ਪੰਜਾਬ ਦੇ ਵਿੱਚ ਵੱਖਵਾਦੀ ਆ ਗਏ। ਉਹਨਾਂ ਨੇ ਹੀ ਕਰਿਆ, ਅਮਿਤ ਸ਼ਾਹ ਨਾਲ ਰਲ ਕੇ ਸਾਰਾ ਕੁਝ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ NSA ਲਾ ਕੇ ਅੰਦਰ ਛੱਡਤਾ। ਅਗਲਾ ਸਵਾਲ ਜਿਹੜਾ ਖੜਾ ਹੁੰਦਾ ਉਹ ਆ, ਇੱਕ ਪਾਸੇ ਇਸ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ, ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਕੁਛ ਲੋਕ ਕਹਿੰਦੇ ਸੀ ਹਿੰਦੂ ਰਾਸ਼ਟਰਵਾਦ ਬਣਾਉਣਾ ਤੇ ਕੁਛ ਲੋਕ ਕਹਿੰਦੇ ਸੀ ਖਾਲਿਸਤਾਨ ਬਣਾਉਣਾ। ਹਰ ਇੱਕ ਦੀ ਅਲੱਗ-ਅਲੱਗ ਆਪਣੀ ਵਿਚਾਰਧਾਰਾ, ਪਰ ਜਿਹੜੇ ਲੋਕ ਖਾਲਿਸਤਾਨ ਬਣਾਉਣਾ ਚਾਹੁੰਦੇ ਉਹਨਾਂ ਤੇ NSA ਲੱਗ ਗਿਆ। ਹਰਿਆਣੇ ਦੇ ਵਿੱਚ ਘਟਨਾ ਵਾਪਰੀ, ਪਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਰਾਜਸਥਾਨ ਦਾ ਮੁੱਖ ਮੰਤਰੀ ਕਹਿੰਦਾ ਵੀ, ਜਿਹੜਾ ਮੌਜੂਦਾ ਮੁੱਖ ਮੰਤਰੀ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਆ, ਕਹਿੰਦਾ ਵੀ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਤੱਕ ਸਿੱਖਾਂ ਦੇ ਪੱਖ ਦੇ ਵਿੱਚ ਜਾਂ ਨੌਜਵਾਨਾਂ ਦੇ